आपने हो तुम कथा सुधारी। सतनाम श्री वाहे गुरु साहेब जी। जसवारी नृप केसरी निरकुंचर अवलोक सैन खपावत फिरत है हृदय तार बहु शोक। वाहिगुरु जी का खालसा वाहिगुरु जी की फतेह। गुरु महाराज दी साजी नवाजी गुरु रूप गुरु खालसा साध संगत जी जिनके भाग बड़े हैं भाई तिन साधु संग मुख जुरे। वड्डे भागां वाले हाँ जो संध्या दे दीवाना विच महाराज सच्चे पातशाह जी दी रब्बी अकाली बाणी सोधा रह राज साहिब जी दे पाठ सरवण कीते। आओ हुण अपनियां मन बिरतियां नूं कलगीधर पिता पंथ दे बाली अमृत के दाते सरबन सदानी साहिबे कमाल नासरो मनसूर गुरु गोबिंद सिंह एजदी मनजूर गुरु गोबिंद सिंह हक हक आदेश गुरु गोबिंद सिंह बादशाह दरवेश गुरु गोबिंद सिंह साहिब जी दे चरणां नाल जोड़िए। सतगुरु जी दी पावन पवित्र कथा चल रही है। पिछले प्रकरणा विच आप जी ने सरवण किया है भाई बचित्र सिंह नूं थापी दे के कलगीधर पातशाह ने पहाड़ी राजां दे हाथी दा मत्था पड़वा दिता। ऐसा वार भाई बचित्र सिंह ने किया सत तवे फौलाद दे पाड़ के बरछा जिहड़ा हाथी दे दिमाग तक पहुँच गया। ऐसा नागणी बरछे दा वार किया हाथी दियां गोडियां लग गईयां मानो भाई बचित्र सिंह नूं नमस्कार कर रहा है ते पैर ते पिछा नूं मुड़ गया। किला लोहगढ़ वल आउण दी जुरत ही नहीं कीती ते गुस्से च आ के अपणियां ही फौजां नूं पैरां नाल दल रहा है। जिहड़े सैकड़े सिपाही लाए सी ना बरछियां वाले हाथी नूं चुंबड़ां दे के लोहगढ़ वल लै के आउण वाले वह सारा गुस्सा उन्हां उत्ते ही कढ दित्ता। वो सारे पैरां थले दे के सुंड दे नाल लपेट लपेट के उस हाथी ने मार दिते। हाथी भाई बचित्र सिंह दे बरछे नाल होर खूंखार हो गया ते अपने ही पहाड़ियां दा उहने सर्वनाश कर दिता। पहाड़ां दे विच अज ताईं कहावत चली आउंदी है जे कोई बंदा पहाड़िया अपने साथियां दा नुकसान करे अपने पिंड का नुकसान करे अपने इलाके का नुकसान करे जां कह लो भी इलाके नाल देश नाल गदारी करे ते उहनू कह दिंदे आ इह ते जसवारियां दा हाथी है। हुण उधर पहाड़ां दे विच अजे भी इह कहावत आउंदी है भी जे कोई अपना नुकसान करे अपनी बरादरी दा ते पहाड़िए कहिंदे इह तां केसरी चंद दा हाथी है जिहने अपने ही बंदे मार दित्ते सी। सो ये जंग दे विच खालसा जी पहाड़ियां दा बहुत नुकसान हो रहा है। राजा केसरी चंद ते भीम चंद जिहड़ियां उम्मीदां लैके आए सी इहदा बड़े पूरे लाओ लश्कर नाल 1,57,000 फौज लैके आए सी भी हाथी कोलों टक्कर मरवावांगे किला लोहगढ़ दा दरवाजा तोड़ के अंदर जा वड़ांगे ते गुरु क्या नूं जिउंदिआं फड़ लवांगे। पर मन की मन ही माए रही उल्टा पै गया हाथी उन्हां दा ही नुकसान करन लग पिया। इस तों अगली कथा सरवण करिए। मन बिरतियां साहिबे कमाल कलगीधर पातशाह दे चरणां च जोड़ के आखिए सतनाम श्री वाहे गुरु साहिब जी। सतनाम श्री वाहे गुरु साहिब जी। दोहरा जसवारी नृप केसरी निज कुंचर अवलोक। राजा केसरी चंद जसवालिया अपने हाथी दी हालत वेख रहा है। हाथी खून दे नाल लथपथ हो गया है उहदे मत्थे चों खून दे फुहारे फुट रहे ने ते पागल होया हाथी पहाड़ियां दी फौज नूं ही पैरां नाल मिधी जा रहा है। सैन खपावत फिरत है हृदय धार बहु शोक। और अपनियां ही फौजां नूं तबाह करी जांदा है दलां दल के पैरां दे थले
ਦਲਾਂ ਦਾ ਨਾਸ ਕਰੀ ਜਾਂਦਾ ਹੈ। ਰਸਾਵਲ ਛੰਦ ਪਦਾਤੀ ਖਪਾਏ, ਪੈਦਲ ਫੌਜ ਉਹਨੇ ਬਹੁਤ ਮਾਰ ਦਿੱਤੀ ਹੈ। ਕਿਤੇ ਸੰਗ ਲਾਏ, ਜਿੰਨੀ ਉਹਦੇ ਨਾਲ ਆਈ ਸੀ ਸਾਰੀ ਉਹਨੇ ਪੈਰਾਂ ਥੱਲੇ ਮਰੋੜ ਕੇ, ਪੈਰਾਂ ਥੱਲੇ ਮਿਦਲ ਕੇ ਮਾਰ ਦਿੱਤੀ ਹੈ। ਰਹੇ ਸ਼ੋਖ ਜੋਈ, ਕਹਿੰਦੇ ਜਿਹੜੇ ਬਾਕੀ ਬਚੇ ਸਨ ਭਜੇ ਤੀਰ ਤੋਂ ਸੋਈ, ਉਹ ਕਹਿੰਦੇ ਹਾਥੀ ਦੇ ਕੋਲ ਦੂਰ ਭੱਜ ਗਏ ਨੇ। ਉਹਨਾਂ ਦੀ ਡਿਊਟੀ ਸੀ ਵੀ ਹਾਥੀ ਨੂੰ ਅੱਗੇ ਲੈ ਕੇ ਜਾਣਾ ਕਿਲੇ ਵੱਲ, ਉਹ ਹੁਣ ਹਾਥੀ ਤੇ ਨੇੜੇ ਨਹੀਂ ਜਾਂਦੇ। ਉਹਨੂੰ ਰਾਜਾ ਕਹਿੰਦਾ ਵੀ ਇਹਨੂੰ ਫੇਰ ਉੱਧਰ ਲੈ ਕੇ ਚੱਲੋ ਬਰਛੇ ਮਾਰ ਮਾਰ ਕੇ, ਪਰ ਉੱਧਰ ਹਾਥੀ ਮੁੜਦਾ ਨਹੀਂ ਤੇ ਆਪਣੇ ਹੀ ਬੰਦਿਆਂ ਨੂੰ ਪੈਰਾਂ ਥੱਲੇ ਮਧੋਲੀ ਜਾਂਦਾ ਹੈ। ਹਾਥੀ ਇੱਕ ਪਾਸੇ ਹਾਥੀ ਨੁਕਸਾਨ ਕਰ ਰਿਹਾ ਹੈ ਪਹਾੜੀਆਂ ਦਾ, ਵਿਨਾਸ਼ੇ ਜੋ ਸਾਥੀ, ਔਰ ਉਹਨੇ ਆਪਣੇ ਹੀ ਸਾਥੀ ਮਾਰ ਦਿੱਤੇ ਨੇ। ਦੂਜੀ ਔਰ ਸਿੰਘੰ, ਦੂਜੇ ਪਾਸੇ ਖਾਲਸਾ ਕੱਟ ਵੱਢ ਕਰ ਰਿਹਾ ਹੈ ਕਿਲੇ ਵਿੱਚੋਂ। ਸਿੰਘ ਬੰਦੂਕਾਂ ਦੇ ਤੀਰਾਂ ਨਾਲ ਲਗਾਤਾਰ ਇਹਨਾਂ ਤੇ ਤੀਰਾਂ ਤੇ ਗੋਲੀਆਂ ਦਾ ਮੀਂਹ ਵਰਾ ਰਹੇ ਨੇ। ਜਿਵੇਂ ਭੀਮ ਸਿੰਘੰ, ਜਿਵੇਂ ਭਿਆਨਕ ਬੱਬਰ ਸ਼ੇਰ ਹੁੰਦਾ, ਇਸ ਤਰ੍ਹਾਂ ਸਿੰਘ ਸ਼ੇਰ ਦਾ ਰੂਪ ਧਾਰ ਕੇ ਆ ਗਏ ਨੇ। ਜਮੂ ਪੁੰਜ ਕਾਈ, ਬਹੁਤ ਸਾਰੀ ਫੌਜ ਪਹਾੜੀਆਂ ਦੀ ਖਾਲਸੇ ਨੇ ਕੱਟ ਸੁੱਟੀ ਹੈ। ਨਹੀਂ ਧੀਰ ਪਾਈ, ਕਹਿੰਦੇ ਪਹਾੜੀਆਂ ਕੋਲ ਹੌਸਲਾ ਨਹੀਂ ਰਿਹਾ, ਧੀਰਜ ਨਹੀਂ ਰਹੀ ਕਿ ਹੋਰ ਕੁਝ ਸਮਾਂ ਸਹਾਰਾ ਕਰ ਸਕਣ ਮੈਦਾਨੇ ਜੰਗ ਵਿੱਚ ਖਲੋਣ ਦਾ। ਰਹਿਓ ਦੁਰਗ ਲੈਬੇ, ਕਹਿੰਦੇ ਕਿਲਾ ਲੋਹਗੜ੍ਹ ਫਤਿਹ ਕਰਨਾ ਦਾ ਇੱਕ ਬੰਨੇ ਰਹਿ ਗਿਆ, ਬਨਿਓ ਜੀਵ ਦੈਬੇ, ਇੱਥੇ ਤੇ ਆਪਣੀਆਂ ਹੀ ਜਾਨਾਂ ਦੇਣੀਆਂ ਪੈ ਗਈਆਂ। ਜਿਵੇਂ ਕਹਿੰਦੇ ਵੀ ਲਹਿਣੇ ਦੇ ਦੇਣੇ ਪੈ ਗਏ, ਆਏ ਤਾਂ ਅਸੀਂ ਕਿਲਾ ਲੋਹਗੜ੍ਹ ਤੋੜਾਂਗੇ ਤੇ ਗੁਰੂ ਸਾਹਿਬ ਨੂੰ ਜਿਉਂਦਾ ਫੜਾਂਗੇ, ਪਰ ਆਪਣੀ ਜਾਨ ਬਚਾਉਣੀ ਔਖੀ ਹੋ ਗਈ ਹੈ ਪਹਾੜੀਆਂ ਨੂੰ। ਗੁਰੂ ਸੈਨ ਥੋਰੀ, ਗੁਰੂ ਸਾਹਿਬ ਦੀ ਫੌਜ ਥੋੜੀ ਹੈ, ਬੜੋ ਕਾਲ ਜੋਰੀ, ਔਰ ਸਾਧ ਸੰਗਤ ਦੀ ਥੋੜੀ ਫੌਜ ਦੇ ਉੱਤੇ ਇਹਨਾਂ ਨੇ ਪਹਾੜੀਆਂ ਨੇ ਬੜਾ ਜ਼ੋਰ ਵੀ ਪਾਇਆ ਹੈ। ਮੈਂ ਸਾਥ ਲੱਛਾ, ਪਰ ਗੁਰੂ ਖਾਲਸਾ ਪਾਤਸ਼ਾਹ ਦੀ ਫੌਜ ਐਸੀ ਅਗੰਮੀ ਸ਼ਹੀਦੀ ਪਹਿਰੇ ਵਿੱਚ ਲੜ ਰਹੀ ਹੈ ਬਈ ਉਹ ਕੱਲੇ ਕੱਲੇ ਹੀ ਸਵਾ ਸਵਾ ਲੱਖ ਤੇ ਭਾਰੂ ਹਨ। ਕਲਗੀਧਰ ਪਾਤਸ਼ਾਹ ਯੁੱਧ ਵੇਖ ਰਹੇ ਨੇ ਉੱਪਰ ਉੱਚੀ ਪਹਾੜੀ ਤੇ ਖੜ ਕੇ, ਨਹੀਂ ਜਾਏ ਜਾਣੀ, ਪਰ ਪਹਾੜੀਏ ਸੋਚਦੇ ਨੇ ਸਮਝ ਨਹੀਂ ਆਉਂਦੀ ਸਾਡੀ ਇੰਨੀ ਫੌਜ ਨੂੰ ਵੀ ਸਿੰਘ ਅੱਗੇ ਕਿਉਂ ਲਾਈ ਫਿਰਦੇ ਨੇ। ਭਈ ਪੁੰਜਹਾਨੀ, ਬੜਾ ਭਾਰੀ ਨੁਕਸਾਨ ਹੋਇਆ, ਹਜ਼ਾਰਾਂ ਬੰਦੇ ਮਾਰੇ ਗਏ ਨੇ। ਫਿਰੇ ਨਾ ਪਦਾਤੀ, ਪੈਦਲ ਫੌਜ ਤਾਂ ਪਹਾੜੀਆਂ ਦੀ ਹੁਣ ਖਲੋਣ ਜੋਗੀ ਨਹੀਂ ਰਹੀ ਮੈਦਾਨੇ ਜੰਗ ਵਿੱਚ, ਕਿਉਂਕਿ ਜਿੱਧਰ ਫੌਜ ਦੇ ਪਿੱਛੇ ਹਾਥੀ ਜਾਂਦਾ ਹੈ ਉਹ ਪੈਰਾਂ ਥੱਲੇ ਦੇ ਦੇ ਕੇ ਮਾਰੀ ਜਾਂਦਾ ਹੈ, ਤਬਾਹੀਆਂ ਮਚਾਈ ਜਾਂਦਾ ਹੈ। ਧੀਰ ਹਾਥੀ, ਕਹਿੰਦੇ ਇਹਨਾਂ ਦੇ ਹਿਰਦੇ ਵਿੱਚੋਂ ਹੌਸਲਾ ਖਤਮ ਹੋ ਗਿਆ ਹੈ, ਧੀਰਜ ਹਿੱਲ ਗਈ ਹੈ ਇਹਨਾਂ ਦਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੁਕਾਬਲੇ ਜਿੰਨਾ ਸਿੱਖਾਂ ਦਾ ਮੁਕਾਬਲਾ ਕਰਨ ਜਿੰਨਾ ਹੌਸਲਾ ਨਹੀਂ ਰਿਹਾ। ਤੁਰੰਗਾਨ ਸੈਨਾ, ਘੋੜਿਆਂ ਦੀ ਜਿਹੜੀ ਫੌਜ ਹੈ ਹੁਣ ਉਹਨੂੰ ਅੱਗੇ ਕੀਤਾ ਹੈ, ਉਹ ਮੈਦਾਨੇ ਜੰਗ ਵਿੱਚ ਆਈ ਹੈ। ਜਦੋਂ ਪਹਾੜੀਆਂ ਦੀ ਪੈਦਲ ਫੌਜ ਨੂੰ ਹਾਥੀ ਨੇ ਹੀ ਨੁਕਸਾਨ ਪਹੁੰਚਾ ਦਿੱਤਾ, ਹੁਣ ਕੀ ਕਰੀਏ, ਪੈਦਲ ਤਾਂ ਮੈਦਾਨ ਵਿੱਚ ਖਲੋਣ ਦਾ ਹਾਲ ਕੋਈ ਨਹੀਂ, ਜਿੱਥੇ ਵੀ ਪੈਦਲ ਬੰਦੇ ਖੜ੍ਹੇ ਨੇ ਉੱਥੇ ਹੀ ਹਾਥੀ ਆ ਜਾਂਦਾ ਹੈ, ਉੱਥੇ ਹੀ ਉਹ ਪੈਰਾਂ ਥੱਲੇ ਦੇ ਕੇ ਮਾਰਨ ਲੱਗ ਜਾਂਦਾ ਹੈ। ਡਰਦੇ ਮਾਰੇ ਪਹਾੜੀਏ ਪੈਦਲ ਤਾਂ ਪਿਛਾਂ ਹਟ ਗਏ ਨੇ, ਹੁਣ ਘੋੜ ਸਵਾਰ ਅੱਗੇ ਵਧੇ ਨੇ। ਲਰੋਂ ਸਿੰਘ ਲੈ ਕੇ, ਕਹਿਣ ਲੱਗਾ ਸਿੰਘਾਂ ਦੇ ਨਾਲ ਯੁੱਧ ਕਰੀਏ, ਚੜੋ ਕੋਟ ਧਹਿ ਕੇ ਔਰ ਕਿਲੇ ਤੇ ਜਾ ਵੜੀਏ, ਕਿਲਾ ਲੋਹਗੜ੍ਹ ਤੋੜ ਲਈਏ। ਹਿਰਦਿਓਂ ਵਿਚਾਰੀ, ਇਹ ਵਿਚਾਰ ਕੀਤੀ ਹੈ ਸਾਧ ਸੰਗਤ ਜੀ ਪਹਾੜੀਆਂ ਨੇ, ਸਮੂਹੰ ਹਕਾਰੀ, ਔਰ ਸਾਰੀ ਘੋੜ ਸਵਾਰ ਫੌਜ ਇਕੱਠੀ ਕੀਤੀ ਹੈ, ਬੜੇ ਟੋਲ ਕੇਤੇ ਔਰ ਟੋਲੇ ਬੰਨ ਕੇ, ਪਹਾੜੀਆਂ ਦੇ ਰਾਜੇ ਕੇਸਰੀ ਚੰਦ ਤੇ ਭੀਮ ਚੰਦ ਤੇ ਬਾਈ ਧਾਰ ਦੇ ਰਾਜੇ ਆਏ ਨੇ, ਜਿਹੜੇ ਬੜੇ ਲੜਾਕੇ ਸਨ, ਬੜੇ ਨਿਰਭੈ ਯੋਧੇ ਸਨ, ਉਹਨਾਂ ਨੂੰ ਅੱਗੇ ਕੀਤਾ ਹੈ। ਮਿਲੇ ਹੇਲ ਕਾਲਾ, ਔਰ ਉਹਨਾਂ ਨੇ ਜ਼ੋਰ ਦਾ ਹੱਲਾ ਬੋਲਿਆ ਹੈ, ਔਰ ਫਿਰ ਸਾਧ ਸੰਗਤ ਜੀ ਕਾੜ ਕਾੜ ਕਰਦੀਆਂ ਗੋਲੀਆਂ ਦੋਵਾਂ ਪਾਸਿਆਂ ਤੋਂ ਚੱਲੀਆਂ ਨੇ, ਤੜਾ ਤਾੜ ਮਾਚੀ, ਤਾੜ ਤਾੜ ਮੱਚ ਗਈ ਹੈ ਬੰਦੂਕਾਂ ਦੇ ਨਾਲ। ਕਾਲੀ ਸੋਨਾਚੀ, ਕਹਿੰਦੇ ਉਸ ਵੇਲੇ ਕਾਲੀ ਕਲਕੱਤੇ ਵਾਲੀ ਮੈਦਾਨੇ ਜੰਗ ਵਿੱਚ ਨੱਚ ਰਹੀ ਹੈ, ਮੌਤ ਦਾ ਤਾਂਡਵ ਨਾਚ ਹੋ ਰਿਹਾ ਹੈ।
मार लो करते ने सूरमे तुरंगा सवार और घोड़िया ते सवार होके दौड़ते ने गजन केर लीना और हाथी नु घेरा पा लिया है और एनु फेर मुंह इन्हां दा हाथी दा किले लोहगढ़ वल करन दी कोशिश कीती है। जसोवार देखा राजे जसवारीए केसरी चंद ने वेख्या उदे सिंह रेखा और कहंदे भाई उदे सिंह जी ने ओनू परख लिया परयो काम मेरा भाई उदे सिंह ने वेख लिया भी केसरी चंद बड़े सोहने घोड़े ते सोने दी काठी पा के आ रहा है हुण मेरा टाइम है मेरी वारी है जिहड़ी ड्यूटी मेरी लगी सतगुरु जी वल्लों ढुक्यो सत्र नेरा हुण शत्रु मार थले आ गया नेड़े आ गया है उड्यो कोट द्वारा भाई उदे सिंह जी ने दरवाजे दे गेट कीपर नु इशारा कीता भी हुण किले दा दरवाजा जरा खोल दे चमको निहारा और ओ अंदरों देख रहा सी उदे सिंह दुश्मन दे वल जदों केसरी चंद मार थले आ गया भयो नेड़े आई जदों नेड़े आ गया केसरी चंद गोलियां चलन लगियां सरखंडी चंद उदे सिंह तब तायो बरछा हाथ लै भाई उदे सिंह जी हाथ विच बरछा लै के मैदान ने जंग वाल घोड़ा दौड़ा दिता मोर मनंग नचायो बाग उठाए कर कहंदे भाई उदे सिंह दा घोड़ा मोर दी तरह पैना पांदा जा रहा जदों उहने वागां उहदा नूं छालियां ने ना ते घोड़े ने मोर दी तरह पहला पानिया शुरू कर दितिया ते हवा नाल गल्लां करन लगा है ललकार तरण आयो बाहर निकसकै सत श्री अकाल दे जकारे के जाके पहाड़ियां दी फौज नू ललकारा मार के उदे सिंह आया है जथा शेर गर जायो देख मतंग रण कहंदे जिवे हाथी नू वेख के शेर गर जिया होवे इस तरह भाई बचित्र सिंह बब्बर शेर तरह गया सी उदे सिंह भी उसे तरह गरजिया है बिचरत गन मत वाला बारन चढ़ रही कहंदे मस्त हाथी शराब नाल रज्जिया होया मस्त होया ओनू शराब चढ़ी हुई ते मैदाने जंग विच मतवाला होके घूमदा फिरदा है श्रोणत बहत बिसाला कावन कावन भेदियो ते ओदे मथे विचों जिथे बचित्र सिंह दा बरछा वज्जा उथो खून दे परनाले वग रहे ने ततीरियां वग रही ने लहू नाल लिबड़िया हाथी बड़ा भयानक हो चुका है कहते बड़ा पागल होके मस्त हाथी लाशा नू दरड़दा फिरदा है जिहड़ियां मर चुके ने उन्हां दे उत्ते भी पैर धर दिंदा है जिहड़े जिउंदे ने उन्हां दे उत्ते पैर धर के उन्हां नू भी मार दिंदा है कहते बड़ी भयानक उहदी सुंड है तलवार उहनू बन्नी होई है ते तलवार दे नाल सैफ दे नाल वड्डी जांदा है अमृत तुन छंद थल थल दल खल पल परयो लोथ उलथ पलथ थल थल दल खल पल परयो लोथ उलथ पलथ कहंदे थल थल जगह जगह ते थां थां ते ओ जिन्ना भी लोहगढ़ दे किले च कई मीलां दा एरिया ना आनंदपुर साहिब आले दुआले थां थां ते थल थल दल खल पल परयो खलबली मच गई है फौज दे विच लोथ उलथ पलथ ਉਹ ਲਾਸ਼ਾਂ ਨੂੰ ਚੁੱਕ ਚੁੱਕ ਕੇ ਸੁੱਟਦਾ ਪੈਰਾਂ ਦੇ ਨਾਲ ਦਰੜੀ ਜਾਂਦਾ ਹੈ ਜਸਵਾਰੀ ਕੋ ਫਿਰਤ ਹੈ ਹਾਥੀ ਹੱਥ ਪ੍ਰਮਥ ਜਸਵਾਰੀਏ ਕੇਸਰੀ ਚੰਦ ਦਾ ਹਾਥੀ ਮਸਤ ਹੋ ਕੇ ਫਿਰਦਾ ਹੈ ਹੱਥ ਪ੍ਰਮਥਤ ਕਿਤਨਾ ਪਥਤ ਥਿਤ ਜਾਹੇ ਜੁਥਤ ਹੱਥ ਪ੍ਰਮਥਤ ਹਾਥੀ ਜਿਹੜਾ ਹੈ ਪੈਰਾਂ ਦੇ ਨਾਲ ਸੁੰਡ ਦੇ ਨਾਲ ਯੁੱਧ ਕਰੀ ਜਾਂਦਾ ਮਾਰੀ ਜਾਂਦਾ ਹੈ ਤੇ ਕਿਤਨਾ ਪਥਤ ਉਹ ਕਿਸੇ ਥਾਂ ਤੇ ਵੀ ਰੁਕਦਾ ਨਹੀਂ ਤੁਰੀ ਜਾਂਦਾ ਪਾਗਲ ਜੋ ਹੋ ਗਿਆ ਹਾਥੀ ਅਤੇ ਕਹਿੰਦੇ ਥਿਤ ਜਾਂ ਜੁਥਤ ਜਿੱਥੇ ਫੌਜ ਦੇ ਜਰਨੈਲ ਖੜ੍ਹੇ ਨੇ ਉਹਨਾਂ ਵੱਲ ਚਲਾ ਜਾਂਦਾ ਅਤੇ ਉਹ ਵੀ ਅੱਗੇ ਅੱਗੇ ਭੱਜਦੇ ਨੇ ਥਲ ਥਲ ਗੁੱਥਤ ਥਿਰਥ ਨਸਥਤ ਥਰ ਥਰ ਗੁੱਥਤ ਕਹਿੰਦੇ ਕਿਸੇ ਥਾਂ 'ਤੇ ਰੁਕਦਾ ਨਹੀਂ ਥਲ ਥਲ ਗੁੱਥਤ ਥਾਂ ਥਾਂ 'ਤੇ ਗੁੱਥਮ ਗੁੱਥਾ ਹੋਈਆਂ ਲਾਸ਼ਾਂ ਪਈਆਂ ਨੇ ਥਿਰਥ ਨਸਥਤ ਉਹ ਕਿਤੇ ਟਿਕ ਕੇ ਨਹੀਂ ਖਲੋਂਦਾ ਅਤੇ ਇਸ ਤਰ੍ਹਾਂ ਆਪਣੀਆਂ ਫੌਜਾਂ ਦਾ ਨਾਸ ਕਰੀ ਜਾਂਦਾ ਹੈ ਬਰ ਥਰ ਥਰ ਗੁੱਥਤ ਕਹਿੰਦੇ ਗੁੱਥਮ ਗੁੱਥਾ ਹੋਈ ਜਾਂਦੀਆਂ ਨੇ ਲਾਸ਼ਾਂ ਥੰਬਤ ਨਾ ਕਿਥਤ ਥਿਰ ਥਿਰ ਚਿਥਤ ਕਿਤੇ ਰੁਕਦਾ ਨਹੀਂ ਅਤੇ ਜਿੱਥੇ ਜਾਂਦਾ ਪੈਰ ਥੱਲੇ ਚਿੱਥੀ ਜਾਂਦਾ ਲਾਸ਼ਾਂ ਨੂੰ ਬੱਪ ਉਲਥਤ ਔਰ ਸਰੀਰਾਂ ਨੂੰ ਉਲੱਥ ਉਲੱਥ ਕੇ ਸੁੱਟਦਾ ਹੈ ਬਿਸਲ ਚਲਥਤ ਥੁਰ ਨਾ ਮਥਤ ਕਹਿੰਦੇ ਜਦੋਂ ਤੁਰਦਾ ਨਾ ਤਾਂ ਉਹਦੇ ਪੈਰ ਥਿਲਕ ਤਿਸਲ ਜਾਂਦੇ ਨੇ ਥੱਲੇ ਚਰਬੀ ਹੈ ਥੱਲੇ ਲਾਸ਼ਾਂ ਨੇ ਉੱਚਾ ਨੀਵਾਂ ਥਾਂ ਹੈ ਅਤੇ ਹਾਥੀ ਦੇ ਪੈਰ ਜਿਹੜੇ ਨੇ ਨਾ ਉਹ ਇੱਕ ਜਗ੍ਹਾ 'ਤੇ ਟਿਕਵੇਂ ਨਹੀਂ ਲੱਗਦੇ ਉਹ ਥਿਸਲ ਥਿਸਲ ਕੇ ਤੁਰਦਾ ਹੈ ਅਤੇ ਕਈ ਫੌਜਾਂ ਦਾ ਕਹਿੰਦੇ ਥੁਰੇ ਨਾ ਮਥਤ
ਕਹਿੰਦੇ ਉਹ ਇੰਨੇ ਯੋਧਿਆਂ ਨੂੰ ਮੱਥਦਾ ਇੰਨਿਆਂ ਨੂੰ ਪੈਰਾਂ ਨਾਲ ਕਿ ਗਿਣਤੀ ਕੋਈ ਨਹੀਂ ਹੋ ਰਹੀ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਲੱਗ ਸਕਦਾ। ਔਰ ਥਾਂ ਥਾਂ ਤੇ ਸਾਧ ਸੰਗਤ ਜੀ ਇਸ ਤਰ੍ਹਾਂ ਮੈਦਾਨੇ ਜੰਗ 'ਚ ਲਾਸ਼ਾਂ ਨੂੰ ਦਰੜਦਾ ਹੋਇਆ ਹਾਥੀ ਜਾ ਰਿਹਾ ਹੈ। ਦੋਹਰਾ ਕਹਿ ਲੱਗ ਬਰਨੋ ਕਰੀ ਨੇ ਕਰੀ ਮਾਰ ਇਕਸਾਰ। ਕਵੀ ਜੀ ਕਹਿੰਦੇ ਮੈਂ ਕਿੱਥੋਂ ਤੱਕ ਬਿਆਨ ਕਰਾਂ, ਜਿਸ ਹਾਥੀ ਨੇ ਜੋ ਤਬਾਹੀ ਮਚਾਈ ਹੈ ਨਾ ਉਹਦਾ ਮੈਂ ਪੂਰਾ ਵਰਣਨ ਨਹੀਂ ਕਰ ਸਕਦਾ। ਮਰੇ ਹਜ਼ਾਰੋਂ ਸੂਰਮਾ ਖੇਤ ਭਇਓ ਬਿਕਰਾਰ। ਔਰ ਹਜ਼ਾਰਾਂ ਸੂਰਮੇ ਜੰਗ ਵਿੱਚ ਮਾਰੇ ਜਾ ਚੁੱਕੇ ਨੇ, ਹਾਥੀ ਨੇ ਹੀ ਮਾਰ ਦਿੱਤੇ ਨੇ, ਬੜਾ ਭਿਆਨਕ ਖੇਤ ਦਾ ਨਜ਼ਾਰਾ ਹੈ। ਲਲਿਤ ਪਛੰਦ ਉਦੇ ਸਿੰਘ ਤਬ ਚਮੂ ਚੀਰ ਸਭ ਕੀਨਾ। ਕਹਿੰਦੇ ਭਾਈ ਉਦੇ ਸਿੰਘ ਜੀ ਨੇ ਉਦੇ ਸਿੰਘ ਤਬ ਚਮੂ ਚੀਰ ਸਭ ਕੀਨਸ ਬੇਗ ਬਿਲੰਦੰਗ, ਕਹਿੰਦੇ ਉਹਨੇ ਸਾਰੀ ਫੌਜ ਨੂੰ ਚੀਰ ਕੇ ਨਾ ਉਹਨੇ ਆਪਣੇ ਸਾਥੀਆਂ ਨੂੰ ਕਹਿ ਦਿੱਤਾ ਸੀ। ਕਲਗੀਧਰ ਪਾਤਸ਼ਾਹ ਨੇ ਵੀ ਕਿਹਾ ਸੀ ਵੀ ਉਹਦੇ ਸਿੰਘ ਨੂੰ ਹੋਰ ਨਾ ਕੋਈ ਕੰਮ ਕਰਨਾ ਪਵੇ, ਇਹਦਾ ਕੇਸਰੀ ਚੰਦ 'ਤੇ ਪਹਿਰਾ ਅਤੇ ਕੇਸਰੀ ਚੰਦ ਤੱਕ ਇਹਨੂੰ ਅੱਪੜਦਾ ਕਰ ਦਿਆ ਜੇ। ਸਾਰੇ ਸਿੰਘ ਵੀ ਤਿਆਰ ਬਰ ਤਿਆਰ ਨੇ, ਇਸ ਕਰਕੇ ਸਾਰੀ ਫੌਜ ਨੂੰ ਚੀਰਦਾ ਹੋਇਆ ਉਹਦੇ ਸਿੰਘ। ਦਬਟਤ ਕਾਟਤ ਡਾਤ ਭੱਟ ਬਹੁ ਸਿਮਰ ਗੁਰੂ ਮੁਖ ਕੰਦੰ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਦਾ ਹੋਇਆ, ਵੈਰੀ ਦੇ ਜਰਨੈਲਾਂ ਨੂੰ ਦਬਕਦਾ ਹੋਇਆ, ਉਹਨਾਂ ਨੂੰ ਦਬਕੇ ਮਾਰ ਕੇ ਪਰਾਂ ਹਟਾਉਂਦਾ ਹੋਇਆ ਅੱਗੇ ਵਧਿਆ ਹੈ। ਜਾਂ ਕੇਸਰੀ ਚੰਦ ਖਰੋਵਾ ਬਾਨ ਕਮਾਨ ਸਦਾਨੇ। ਜਿੱਥੇ ਰਾਜਾ ਕੇਸਰੀ ਚੰਦ ਤੀਰ ਕਮਾਨ ਲੈ ਕੇ ਖੜਾ ਤੇ ਤੀਰਾਂ ਦਾ ਮੀਂਹ ਵਰਾ ਰਿਹਾ ਹੈ। ਪੌਹੈ ਪੌਹੈ ਅਮੈਠਿਤ ਕਹਿੰਦੇ ਉਹ ਆਪਣੀਆਂ ਪੌਹਾਂ ਚੜਾ ਕੇ ਗੁੱਸੇ ਦੇ ਨਾਲ ਸਿੰਘਾਂ ਦੇ ਤੀਰ ਮਾਰਦਾ ਹੈ, ਬੜਾ ਯੋਧਾ ਕੇਸਰੀ ਚੰਦ। ਕਹਿੰਦੇ ਉਹ ਆਪਣੇ ਤੀਰਾਂ ਦੇ ਨਾਲ ਸਿੰਘਾਂ ਦੀਆਂ ਛਾਤੀਆਂ ਛਾਨਣੀ ਕਰ ਰਿਹਾ ਹੈ। ਤਹਾਂ ਪਹੁੰਚ ਲਲਕਾਰਿਓ ਥਿਰ ਰਹੋ ਸਿੰਘ ਅਨਕ ਤੈ ਮਾਰੇ। ਭਾਈ ਉਹਦੇ ਸਿੰਘ ਜੀ ਜਾ ਕੇ ਨਾ ਕੇਸਰੀ ਚੰਦ ਦੇ ਸਾਹਮਣੇ ਬੱਬਰ ਸ਼ੇਰ ਤਰ੍ਹਾਂ ਗਰਜੇ, ਕਹਿੰਦੇ ਖੜਾ ਰਹੋ ਕੇਸਰੀ ਚੰਦ, ਤੂੰ ਬੜੇ ਸਾਡੇ ਸਿੰਘ ਸ਼ਹੀਦ ਕੀਤੇ ਨੇ। ਸਭ ਕੋ ਪਲਟਾ ਛਿਨ ਮਹੱਲੇ ਹੋ ਕਹਾਂ ਛੋਭ ਤੂੰ ਧਾਰੇ। ਮੈਂ ਸਾਰੇ ਆਪਣੇ ਸਾਥੀ ਸਿੰਘਾਂ ਦਾ ਬਦਲਾ ਲੈਣ ਆਇਆ, ਹੁਣ ਵੇਖਾਂਗਾ ਤੂੰ ਕਿੱਥੇ ਭੱਜ ਕੇ ਜਾਏਗਾ। ਪਿਖਿਓ ਅਚਾਨਕ ਨਿਕਟ ਆਏਗੋ ਤੀਛਨ ਪੀਛਨ ਬਾਨਾ। ਜਦੋਂ ਕੇਸਰੀ ਚੰਦ ਨੇ ਬੱਬਰ ਸ਼ੇਰ ਭਾਈ ਉਹਦੇ ਸਿੰਘ ਦਾ ਲਲਕਾਰਾ ਸੁਣਿਆ, ਉਹਨੇ ਪੱਥੇ ਜੋ ਬੜਾ ਭਿਆਨਕ ਤੀਰ ਕੱਢਿਆ। ਉਹਦੇ ਸਿੰਘ ਕੇ ਸਨਮੁਖ ਛੋਰਿਓ ਸੰਕਿਓ ਸਰਪ ਮਹਾਨਾ। ਔਰ ਚਿੱਲੇ ਚਾੜ ਕੇ ਉਹਨੇ ਭਾਈ ਸਾਹਿਬ ਉਹਦੇ ਸਿੰਘ ਵੱਲ ਤੀਰ ਛੱਡਿਆ, ਛੜਾਕੇ ਪਾਉਂਦਾ ਹੋਇਆ ਛੁਕਾਟੇ ਪਾਉਂਦਾ ਹੋਇਆ ਤੀਰ ਆਇਆ। ਲਗਿਓ ਖਰਗੀਨ ਬਿਖੈ ਨਾ ਸਰਿਓ ਕੁਛੂ ਕਛ ਤੇਗਾ ਕੱਛ ਤੇਗਾ ਤਵੇ ਨਿਕਾਰਾ। ਕਹਿੰਦੇ ਭਾਈ ਉਹਦੇ ਸਿੰਘ ਦੇ ਘੋੜੇ ਦੀ ਕਾਠੀ ਦੇ ਵਿੱਚ ਆ ਕੇ ਵੱਜਾ ਤੀਰ, ਤੇਗਾ ਤਵੇ ਨਿਕਾਰਾ। ਭਾਈ ਉਹਦੇ ਸਿੰਘ ਨੇ ਮਿਆਨ ਚੋਂ ਤਲਵਾਰ ਖਿੱਚ ਲਈ, ਦੜਬੜਾਏ ਘੋੜੇ ਕੋ ਆਇਓ ਨਿਕਟ ਹੋਏ ਕਰ ਝਾਰਾ। ਕਾਠੀ 'ਚ ਤੀਰ ਵੱਜਾ, ਪਰਵਾਹ ਨਹੀਂ ਕੀਤੀ ਤੇ ਘੋੜਾ ਦੌੜਾ ਕੇ ਫਟਾਫਟ ਆ ਕੇ ਰਾਜੇ ਕੇਸਰੀ ਚੰਦ ਦੀ ਧੌਣ ਤੇ ਤੇਗ ਦਾ ਵਾਰ ਕਰ ਦਿੱਤਾ। ਕੁੰਡਲ ਸਹਿਤ ਸ਼ਬਦ ਮੁਖ ਮੰਡਲ ਸਿਰ ਕੋ ਕੱਟ ਉਤਾਰਾ। ਕਹਿੰਦੇ ਸੋਨੇ ਦੇ ਕੁੰਡਲ ਪਾਏ ਹੋਏ ਸੀ ਰਾਜੇ ਕੇਸਰੀ ਚੰਦ ਨੇ, ਸਿਰ ਦੇ ਉੱਤੇ ਬੜੀ ਸੋਹਣੀ ਕਲਗੀ ਤੁਰਜਿਗਾ ਲਾਇਆ ਹੋਇਆ ਸੀ ਰਾਜਾ ਜੋ ਸੀਗਾ। ਕਹਿੰਦੇ ਭਾਈ ਸਾਹਿਬ ਨੇ ਐਸਾ ਸਾਫ ਵਾਰ ਮਾਰਿਆ ਉਹਦੇ ਸਿੰਘ ਨੇ, ਕਹਿੰਦੇ ਕੁੰਡਲ ਰਹਿ ਗਏ ਉੱਪਰ ਤੇ ਥੱਲੇ ਗਿੱਚੀ 'ਚ ਵੱਜਾ ਵਾਰ ਤੇ ਸਿਰ ਲਾਹ ਲਿਆ ਸਣੇ ਕੁੰਡਲਾਂ ਦੇ ਹੀ। ਧਰ ਪਰ ਧਰ ਤਤਕਾਲ ਪਰਿਓ ਗਿਰ ਮਹਾਸ਼ਤਰ ਕੋ ਮਾਰਾ। ਇੱਕੋ ਵਾਰ ਦੇ ਨਾਲ ਸਿਰ ਲਾਹ ਦਿੱਤਾ ਤੇ ਧੜਾਮ ਕਰਕੇ ਉਹਦੀ ਲਾਸ਼ ਡਿੱਗੀ ਤੇ ਸਿਰ ਉਹਦਾ ਉਹ ਦਵਾਣੇ ਦੀ ਤਰ੍ਹਾਂ ਜਾ ਪਿਆ। ਸਿਮਰ ਬਾਗ ਗੁਰ ਕੋ ਉਰਤ ਸੁਛੇਨ ਨੇਜੇ ਸੀਸ ਪਰੋਵਾ। ਤੇ ਮਹਾਰਾਜ ਨੇ ਦੂਜਾ ਬਰਛਾ ਦਿੱਤਾ ਸੀ ਵੀ ਇਹਦਾ ਟੰਗ ਕੇ ਲਿਆਉਣਾ ਸਿਰ ਉਹਦਾ, ਤੇ ਗੁਰੂ ਸਾਹਿਬ ਦਾ ਬਚਨ ਚੇਤੇ ਕਰਕੇ ਉਹਦੇ ਸਿੰਘ ਜਰਨੈਲ ਨੇ ਕੇਸਰੀ ਚੰਦ ਦਾ ਸਿਰ ਬਰਛੇ ਤੇ ਟੰਗ ਲਿਆ। ਲੇ ਹਟ ਚਲਿਓ ਗਯੋ ਗੜ ਅੰਤਰ ਹਾਹਾਕਾਰ ਸੁਹੋਵਾ। ਤੇ ਅਕਾਲ ਅਕਾਲ ਕਰਦਾ ਉਹਦਾ ਸਿਰ ਲੈ ਕੇ ਵਾਪਸ ਵੀ ਆ ਗਿਆ ਗਲ ਕਿਲੇ ਦੇ ਅੰਦਰ, ਤੇ ਜੈ ਜੈਕਾਰ ਦੇ ਜਕਾਰੇ ਖਾਲਸੇ ਨੇ ਗਜਾ ਦਿੱਤੇ। ਮਰੋ ਅੰਦ ਪੇ ਸਕਲ ਪਹਾੜੀ ਪਿੱਛੇ ਮਰਿਓ ਬੇਲੋਕਾ। ਜਦੋਂ ਰਾਜਾ ਕੇਸਰੀ ਚੰਦ ਮਰਿਆ ਵੇਖਿਆ ਉਹਦਾ ਸਿਰ ਵੀ ਸਿੰਘ ਲੈ ਗਏ ਨੇ, ਵੇਖ ਕੇ ਤੇ ਫਿਰ ਸਾਰੇ ਹੀ ਪਹਾੜੀ ਮਾਨੋ ਮਾਰੀ ਗਏ ਨੇ ਉਹਨਾਂ ਦੇ ਸਿਰ ਦੇ ਵਿੱਚ, ਕਿਵੇਂ ਜਿਵੇਂ ਕਹਿੰਦੇ ਆ ਵੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਨਹੀਂ ਪੈ ਜਾਂਦੀ, ਵੀ ਜਿਵੇਂ ਪਾਣੀ ਪੈ ਗਿਆ ਸਿਰ 'ਚ, ਮਾਰੀ ਗਏ ਬੋਲਣ ਜੋਗੇ ਨਹੀਂ ਰਹੇ। ਬਾਨ ਕਮਾਨ ਸਹਿਤ ਧਰ ਪਰ ਧਰ ਵਧਿਓ ਸਭਨ ਮੈਂ ਸ਼ੋਕਾ। ਕਹਿੰਦੇ ਜਦੋਂ ਰਾਜਾ ਕੇਸਰੀ ਚੰਦ ਦੀ ਸਿਰ ਤੋਂ ਸੱਖਣੀ ਲਾਸ਼ ਵੇਖੀ, ਬਾਈ ਧਾਰ ਦੇ ਰਾਜਿਆਂ ਦੇ ਦਿਲ ਹੌਲ ਪੈਣੇ ਸ਼ੁਰੂ ਹੋ ਗਏ, ਸ਼ੋਕਾਤੁਰ ਹੋ ਗਏ।
राजा भीम चंद का रंग उड़ गया, क्योंकि घरवाली ने पुछना जाके भी सरदार जी मेरा भरा मरवाना सी, घर भी उजड़ गया, साला जो मारिया गया राजे के भीम चंद का, राजा केसरी चंद, ते उदी मौत ने सारे राजा नू बिलकुल निमो झूणा कर दिता, नमोशी च पा दिता। निकस खालसा लोहगढ़ी ते हेला मार उतारा। इधरों खालसे ने गढ़ी दे दरवाजे खोल दिते, लोहगढ़ तो खालसा बाहर निकलिया ते दुश्मन दे ते जबरदस्त हल्ला कर दिता। मोहकम सिंह पहुंचो छिन मैं खड़ग दुर्ग कह चारा। पंजा प्यारियां जे भाई मोहकम सिंह जा पहुंचिया, हाथी पागल होया फिरदा सी, ਉਹਦੀ ਸੁੰਡ ਦੇ ਉੱਤੇ ਆ ਕੇ ਭਾਈ ਮੋਹਕਮ ਸਿੰਘ ਨੇ ਖੰਡੇ ਦਾ ਵਾਰ ਕੀਤਾ। ਕਟੀ ਸੁੰਡ ਬਾਵਰ ਹੋਏ ਭਾਗਿਓ ਔਰ ਸਤਰ ਦਵ ਜਾਈ। ਕਹਿੰਦੇ ਜਦੋਂ ਸੁੰਡ ਵੱਢ ਦਿੱਤੀ ਨਾ ਭਾਈ ਮੋਹਕਮ ਸਿੰਘ ਨੇ, ਤੇ ਉਸ ਵੇਲੇ ਫਿਰ ਕੀ ਰਹਿਣਾ ਸੀ ਹਾਥੀ ਦੇ ਵਿੱਚ, ਉਹ ਹੋਰ ਜ਼ਿਆਦਾ ਪਾਗਲ ਜਿਹਾ ਹੋ ਕੇ ਨਿੰਮੋ ਝੂਣਾ ਜਿਹਾ ਹੋ ਕੇ ਸਤਲੁਜ ਵਾਲੇ ਪਾਸੇ ਮੂੰਹ ਕਰਕੇ ਦੌੜਿਆ, ਤੇ ਸਤਲੁਜ ਦੇ ਕੰਡੇ ਦੇ ਜਾ ਕੇ ਡਿੱਗਾ ਤੇ ਉੱਥੇ ਉਹ ਠੰਡਾ ਹੋ ਗਿਆ। ਹਟੇ ਪਹਾੜੀ ਹਾਰੀ ਧੀਰਜ ਸਿੰਘਨ ਮਾਰ ਮਚਾਈ। ਕਹਿੰਦੇ ਪਹਾੜੀਆਂ ਦਾ ਹੌਸਲਾ ਟੁੱਟ ਗਿਆ, ਪਹਾੜੀਏ ਪਿਛਾ ਨੂੰ ਹਟਣ ਲੱਗੇ ਤੇ ਖਾਲਸੇ ਨੇ ਮਾਰ ਮਚਾ ਦਿੱਤੀ। ਹਿੰਮਤ ਸਿੰਘ ਸਾਹਿਬ ਸਿੰਘ ਪਹੁੰਚੇ ਅਰੇ ਜੋ ਕਾਟੇ ਜੋਧਾ। ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਮੈਦਾਨੇ ਜੰਗ ਵਿੱਚ ਸਿੰਘਾਂ ਦਾ ਦਲ ਲੈ ਕੇ ਪਹੁੰਚ ਗਏ, ਤੇ ਜਿਹੜਾ ਅੜਿਆ ਸੋ ਝੜਿਆ, ਕੱਟ ਕੱਟ ਸੁੱਡੇ ਪਹਾੜੀਆਂ ਦੀਆਂ ਲਾਸ਼ਾਂ ਦੇ ਢੇਰ ਲਾ ਦਿੱਤੇ ਖਾਲਸੇ ਨੇ। ਮਨੋ ਸ਼ੇਰ ਨਿਰਭੈ ਵਿਚਰਨ ਤੇ ਰਕਤ ਨੇਤਰ ਕਰ ਕ੍ਰੋਧਾ। ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਨਾਰ ਸਿੰਘ, ਭਾਈ ਸ਼ੇਰ ਸਿੰਘ, ਇਹ ਜਿੰਨੇ ਜਰਨੈਲ ਸਨ ਕਲਗੀਧਰ ਪਾਤਸ਼ਾਹ ਦੇ, ਇਹ ਕਾਲ ਦਾ ਹੀ ਰੂਪ ਹੋ ਗਏ। ਇਹਨਾਂ ਨੇ ਫਿਰ ਵੈਰੀਆਂ ਦੀਆਂ ਲਾਸ਼ਾਂ ਦੀਆਂ ਕਹਿੰਦੇ ਸੀੜੀਆਂ ਬਣਾ ਦਿੱਤੀਆਂ, ਜਿਵੇਂ ਦਸਮ ਪਾਤਸ਼ਾਹ ਨੇ ਲਿਖਿਆ ਨਾ ਚੰਡੀ ਚਰਿੱਤਰ 'ਚ, ਕਹਿੰਦੇ ਇੱਦਾਂ ਲਾਸ਼ਾਂ ਤੇ ਲਾਸ਼ਾਂ, ਲਾਸ਼ਾਂ ਤੇ ਲਾਸ਼ਾਂ ਟਿਕ ਗਈਆਂ, ਮਾਨੋ ਸੁਰਲੋਕ ਕੀ ਸੀੜੀ ਬਣਾਈ, ਮਾਨੋ ਸਵਰਗ ਨੂੰ ਚੜ੍ਹਨ ਦੀਆਂ ਪੌੜੀਆਂ ਬਣ ਗਈਆਂ ਹੁਣ। ਨਾਰ ਸਿੰਘ ਅਰ ਸ਼ੇਰ ਸਿੰਘ ਜੁਗ ਤਰਵਾਰ ਹੈ ਚਮਕਾਈ। ਨਾਰ ਸਿੰਘ ਤੇ ਸ਼ੇਰ ਸਿੰਘ ਮਾਝੇ ਦੇ ਦੋ ਸੂਰਮੇ ਜਿਹੜੇ ਕਿਲ੍ਹਾ ਲੋਹਗੜ੍ਹ ਦਾ ਪ੍ਰਬੰਧ ਸੰਭਾਲਦੇ ਸਨ, ਮਿਆਨ ਚੋਂ ਤੇਗਾ ਧੂ ਕੇ ਰਣ ਤੱਤੇ ਚ ਆ ਗਏ। ਚਲੇ ਤੁਫੰਗ ਹਜ਼ਾਰੋਂ ਰਿਪਕੀ ਸਤਿਗੁਰੂ ਭਏ ਸਹਾਈ। ਔਰ ਹਜ਼ਾਰਾਂ ਗੋਲੀਆਂ ਪਹਾੜੀਆਂ ਨੇ ਵੀ ਚਲਾਈਆਂ ਖਾਲਸੇ ਵੱਲ, ਪਰ ਕਲਗੀਧਰ ਪਾਤਸ਼ਾਹ ਜਿਨ੍ਹਾਂ ਦੇ ਅੰਗ ਸੰਗ ਹੋਣ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੈ ਨਾ ਪਾਈ, ਤੱਤੀ ਵਾ ਨੀ ਲੱਗਣ ਦਿੱਤੀ ਖਾਲਸੇ ਨੂੰ। ਨਿਰਭੈ ਖਾਲਸਾ ਸਤਰਨ ਦਲ ਮੈਂ ਕਾਇਲ ਲੇਤ ਉਠਾਈ। ਖਾਲਸਾ ਨਿਰਭੈ ਹੋ ਕੇ ਸ਼ਤਰੂ ਦੇ ਦਲ ਚ ਵਿਚਰ ਰਿਹਾ ਸੀ, ਤੇ ਆਪਣੇ ਸ਼ਹੀਦਾਂ ਸਿੰਘਾਂ ਦੇ ਸਰੀਰ, ਆਪਣੇ ਜ਼ਖਮੀਆਂ ਦੇ ਸਰੀਰ ਚੁੱਕ ਰਿਹਾ ਸੀ। ਵਧੈ ਅਗਰ ਰੁਦ ਕਰੈ ਪਹਾੜੀ ਫਤਿਹ ਜੰਗ ਤੇ ਪਾਈ। ਕਹਿੰਦੇ ਖਾਲਸਾ ਅੱਗੇ ਵੱਧ ਰਿਹਾ ਸੀ ਤੇ ਪਹਾੜੀਏ ਭੱਜ ਰਹੇ ਸਨ, ਤੇ ਖਾਲਸੇ ਦੀ ਫਤਿਹ ਹੋ ਰਹੀ ਸੀ। ਪਯੋ ਖੇਤ ਧਾਰਨ ਬਹਿ ਸਰੋਣਤ ਜਾ ਹੈ ਲੋਥੈ ਸਮੁਦਾਈ। ਕਹਿੰਦੇ ਬੜਾ ਭਿਆਨਕ ਯੁੱਧ ਹੋਇਆ ਅੱਜ, 157,000 ਫੌਜ ਲੈ ਕੇ ਆਏ ਸੀ ਪਹਾੜੀ, ਵਾਹਿਗੁਰੂ, ਕਿੱਡਾ ਘਮਸਾਣ ਦਾ ਯੁੱਧ ਮਚਿਆ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਮੀਲਾਂ 'ਚ ਲਾਸ਼ਾਂ ਹੀ ਵਿਛ ਗਈਆਂ, ਧਰਤੀ ਲਾਲ ਹੋ ਗਈ ਆਨੰਦਪੁਰ ਸਾਹਿਬ ਦੀ। ਕਹਿੰਦੇ ਥਾਂ ਥਾਂ 'ਤੇ ਲਹੂ ਦੀਆਂ ਨਦੀਆਂ ਵਗਣ ਲੱਗੀਆਂ। ਕਾ ਗ੍ਰਿਜ ਆਮਿਖ ਭੱਕ ਕੰਕਨ ਬ੍ਰਿੰਦ ਜੋਗਣੀ ਆਈ। ਕਹਿੰਦੇ ਕਲਯੋਗਣਾ ਆ ਕੇ ਨਾਚ ਕਰਦੀਆਂ ਨੇ, 64 ਕਲਯੋਗਣਾ ਅਤੇ 52 ਵੀਰ, ਭੂਤ ਪ੍ਰੇਤਾਂ ਦੀ ਗਿਣਤੀ ਕੋਈ ਨਹੀਂ। ਕਹਿੰਦੇ ਬੇਸ਼ੁਮਾਰ ਇਹੋ ਜਿਹੀਆਂ ਰੂਹਾਂ ਜਿਹੜੀਆਂ ਮਾਸ ਖਾਂਦੀਆਂ ਨੇ ਅਤੇ ਲਹੂ ਪੀਂਦੀਆਂ ਨੇ, ਜਿਹੜੀਆਂ ਇਹੀ ਸੁੱਖਣਾ ਸੁੱਖਦੇ ਰਹਿੰਦੇ ਆ ਵੀ ਸਾਨੂੰ ਮੌਕਾ ਮਿਲਿਆ ਅਸੀਂ ਜੰਗ ਵਿੱਚ ਜਾਈਏ ਅਤੇ ਯੋਧਿਆਂ ਦਾ ਲਹੂ ਪੀਵੀਏ, ਉਹ ਸਾਰੇ ਹੀ ਖਾਲਸਾ ਜੀ ਮੈਦਾਨੇ ਜੰਗ ਦੇ ਵਿੱਚ ਆ ਕੇ ਆਪੋ ਆਪਣਾ ਤਾਂਡਵ ਨਾਚ ਨੱਚਦੇ ਹਨ। ਕਲਗੀਧਰ ਬਿਕਸਤ ਕਹਿ ਬਾਤਨ ਬੈਠੇ ਬਿਖੇ ਤਮੇਸ਼ਾ। ਮਹਾਰਾਜ ਉੱਚੇ ਪਹਾੜ ਦੇ ਉੱਤੇ ਕੇਸਗੜ੍ਹ ਦੀ ਚੋਟੀ 'ਤੇ ਬੈਠੇ ਦਸਵੇਂ ਪਾਤਸ਼ਾਹ, ਭਾਈ ਆਲਮ ਸਿੰਘ ਦੇ ਨਾਲ, ਕੜਵਈ ਸਿੰਘਾਂ ਦੇ ਨਾਲ, ਨਿਕਟਵਰਤੀ ਸਿੰਘਾਂ ਦੇ ਨਾਲ ਜੰਗ ਦੀਆਂ ਗੱਲਾਂ ਕਰ ਰਹੇ ਆ, ਜੰਗ ਦਾ ਨਜ਼ਾਰਾ ਵੇਖ ਰਹੇ ਆ ਸਤਿਗੁਰੂ, ਅਤੇ ਬੜੇ ਪ੍ਰਸੰਨ ਹੋ ਕੇ ਬਚਨ ਕਰਦੇ ਜੰਗ ਦਾ ਤਮਾਸ਼ਾ। ਰਾਜਿਆਂ ਦਾ ਹਾਥੀ ਕਿਵੇਂ ਮਾਰਿਆ ਬਚਿੱਤਰ ਸਿੰਘ ਨੇ, ਇਹ ਵੀ ਸਤਿਗੁਰੂ ਜੀ ਵੇਖ ਰਹੇ ਸਨ, ਅਤੇ ਕੇਸਰੀ ਚੰਦ ਦਾ ਸਿਰ ਕਿਵੇਂ ਲਾਹ ਕੇ ਲਿਆ ਰਿਹਾ ਉਹਦੇ ਸਿੰਘ, ਇਹ ਵੀ ਸਤਿਗੁਰੂ ਦੇਖ ਰਹੇ ਸਨ। ਰਾਜਕੋ ਪਿੜਨ ਕੇਸਰੀ ਮਾਰਨ ਏ ਸਿੰਘਨ ਕੀ ਆਸ਼ਾ। ਕਹਿੰਦੇ ਸਾਰੇ ਸਿੰਘ ਇਹੀ ਅਰਦਾਸਾਂ ਕਰ ਰਹੇ ਸੀ ਵੀ ਅੱਜ ਇੱਕ ਤਾਂ ਹਾਥੀ ਨੂੰ ਪਛਾੜ ਦਈਏ ਅਤੇ ਇੱਕ ਕੇਸਰੀ ਚੰਦ ਨੂੰ ਮਾਰ ਲਈਏ, ਇਹੀ ਆਸ ਸੀਗੀ।
ਤੇ ਗੁਰੂ ਨੇ ਪੂਰੀ ਕਰ ਦਿੱਤੀ ਹੈ। ਕਹਿ ਕਹਿ ਹਸੀ ਕਾਲ ਕਾ ਕੜਕੀ ਸੋਨਤ ਪਾਨ ਕਰਾਲੀ। ਆਹਾ ਕਹਿ ਕਹਿ ਹਸੀ, ਕਹਿੰਦੇ ਬੜੇ ਉੱਚੇ ਆਵਾਜ਼ ਦੇ ਵਿੱਚ ਹਾ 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 ਕਰਕੇ ਕਾਲਕਾ ਨੱਚ, ਮੌਤ ਦੀ ਜਿਹੜੀ ਦੇਵੀ ਹੈ ਨਾ ਉਹਨੂੰ ਕਾਲਕਾ ਕਹਿੰਦੇ, ਕਾਲੀ, ਕਿਉਂਕਿ ਮੌਤ ਦਾ ਰੰਗ ਕਾਲਾ ਹੈ। ਇਹ ਸਾਧ ਸੰਗਤ ਜੀ ਜਿਹੜੇ ਗੋਰੇ ਨੇ ਨਾ, ਇਹ ਵੀ ਫਿਊਨਰਲ ਹੋਮ ਦੇ ਵਿੱਚ ਜਿਹੜਾ ਬੰਦਾ ਰੱਖਿਆ ਉਹਨੂੰ ਵੀ ਕਾਲੇ ਕੱਪੜੇ ਪਾਉਂਦੇ ਆ। ਕਾਲਾ ਜਿਹੜਾ ਰੰਗ ਹੈ ਇਹ ਮੌਤ ਦਾ ਰੰਗ ਹੈ, ਅਤੇ ਉਸੇ ਕਾਲਾ ਰੰਗ ਕਾਲੀ ਕਲਕੱਤੇ ਵਾਲੀ ਕਾਲੀ ਮੌਤ ਨੱਚ ਰਹੀ ਸੀ, ਹੜਹੜਾ ਕੇ ਹੱਸ ਰਹੀ ਸੀ। ਤੇ ਉਸ ਵੇਲੇ ਮੈਦਾਨੇ ਜੰਗ ਦਾ ਬੜਾ ਭਿਆਨਕ ਸੀਨ ਸੀ। ਲੱਖੋ ਛੁੱਟੇ ਤੁਫੰਗ ਤੜਾਕੇ ਸੂਰਨ ਕੇ ਮੁਖਲਾਲੀ। ਆਹਾ, ਲੱਖਾਂ ਗੋਲੀਆਂ ਚੱਲ ਰਹੀਆਂ ਸੀ, ਲੱਖਾਂ ਬੰਦੂਕਾਂ ਚੋਂ ਤੜਾਕੇ ਉੱਠ ਰਹੇ ਸਨ, ਤੇ ਸੂਰਮਿਆਂ ਦੇ ਚਿਹਰਿਆਂ ਤੇ ਲਾਲੀ ਛਾਈ ਹੋਈ ਸੀ। ਕਾਇਲ ਪਏ ਰੁਦਰਪਟ ਲਪੇਟੇ ਫੂਲੇ ਮਨੋ ਪਲਾਸਾ। ਮਿੱਠਾ ਕਾਇਲ ਪਏ ਰੁਦਰਪਟ ਲਪੇਟੇ ਫੂਲੇ ਮਨੋ ਪਲਾਸਾ। ਸੂਰਮਿਆਂ ਦੇ ਕੱਪੜਿਆਂ ਦੇ ਖੂਨ ਦੇ ਧੱਬੇ ਲੱਗੇ ਹੋਏ ਸਨ, ਕੱਪੜੇ ਲਹੂ ਨਾਲ ਲਿਬੜੇ ਹੋਏ ਸਨ। ਜਿਵੇਂ ਚੰਡੀ ਦੀ ਵਾਰ ਚ ਮਹਾਰਾਜ ਨੇ ਲਿਖਿਆ ਨਾ, ਫੁੱਲ ਖਿੜੇ ਜਨ ਬਾਗੀ ਬਾਣੇ ਯੋਧਿਆਂ। ਜਿਵੇਂ ਕਹਿੰਦੇ ਬਾਗ ਦੇ ਵਿੱਚ ਫੁੱਲ ਨਹੀਂ ਖਿੜੇ ਹੁੰਦੇ, ਏਦਾਂ ਯੋਧਿਆਂ ਦੇ ਕੱਪੜੇ ਹੋ ਗਏ, ਬਾਣੇ ਹੋ ਗਏ, ਲਹੂ ਨਾਲ ਲਿਬੜੇ ਹੋਏ। ਇੱਕ ਉਮਤ ਜਨ ਮਾਦ ਖਾਇਓ ਭਏ ਸਮੂਹ ਬਿਨਾਸ਼ਾ। ਕਈਆਂ ਨੂੰ ਗੋਲੀਆਂ ਲੱਗੀਆਂ, ਕਈਆਂ ਨੂੰ ਤਲਵਾਰਾਂ ਲੱਗੀਆਂ, ਸਰੀਰ ਚੋਂ ਲਹੂ ਨੁਚੜ ਗਿਆ, ਤੇ ਉਹ ਝੂਮਦੇ ਫਿਰਦੇ ਆ ਬੇਹੋਸ਼ੀ ਦੀ ਹਾਲਤ ਵਿੱਚ। ਇੰਜ ਲੱਗਦਾ ਜਿਵੇਂ ਕਿਸੇ ਨੇ ਬਾਹਲਾ ਹੀ ਨਸ਼ਾ ਕੀਤਾ ਹੁੰਦਾ ਨਾ, ਅਤੇ ਉਹ ਬੰਦਾ ਝੂਮਦਾ ਹੈ। ਇਹ ਜ਼ਖਮਾਂ ਦੇ ਨਾਲ, ਸੱਟਾਂ ਦੇ ਨਾਲ ਸੂਰਮੇ ਹਾਲੋਂ ਬਿਹਾਲ ਹੋ ਕੇ ਝੂਮਦੇ ਫਿਰਦੇ ਹਨ। ਟੂਟੇ ਚਰਨ ਫੁੱਟੀ ਕਿਸ ਛਾਤੀ ਕੋ ਕੱਟ ਤੇ ਕੱਟ ਡਾਰਾ। ਕਿਸੇ ਦੇ ਗੋਡੇ ਦੇ ਗੋਲੀ ਵੱਜੀ, ਲੱਤ ਨਕਾਰਾ ਹੋ ਗਈ, ਕਿਸੇ ਦਾ ਪੱਟ ਟੁੱਟ ਗਿਆ, ਕਿਸੇ ਦੇ ਮੋਢੇ 'ਚ ਵੱਜੀ, ਕਿਸੇ ਦੀ ਛਾਤੀ 'ਚ ਵੱਜ ਗਈ, ਕਿਸੇ ਦੇ ਮੱਥੇ 'ਚ ਵੱਜ ਗਈ। ਇਸ ਤਰ੍ਹਾਂ ਸੂਰਮੇ ਨਕਾਰਾ ਹੋ ਕੇ ਡਿੱਗੇ ਹਨ। ਕਾਨ ਕਟੇ ਕਿਹ ਪਾਨ ਕਟੇ ਕਿਹ ਪੇਟ ਫਟੇ ਫਟ ਕੱਟ ਫਾਰਾ। ਕਿਸੇ ਦਾ ਕੰਨ ਤੇ ਵੱਜੀ, ਕਿਸੇ ਦੇ ਨੱਕ ਤੇ ਵੱਜੀ, ਕਿਸੇ ਦਾ ਪੇਟ ਫਟ ਗਿਆ। ਨੈਣ ਫੂਟ ਕੋ ਅੰਧ ਭਇਓ ਪਟ ਜੰਗ ਕਾਹੂ ਕੀ ਫੂਟੀ। ਕਿਸੇ ਦਾ ਨੇਤਰ ਹੀ ਨਿਕਲ ਗਿਆ, ਅੱਖਾਂ ਹੀ ਨਿਕਲ ਗਈਆਂ, ਤੇ ਕਿਸੇ ਦੀ ਲੱਤ ਟੁੱਟ ਗਈ। ਕੇਚਤ ਸਰੋਣਤ ਨਿਚੁਰਤ ਬਿਚਰਤ ਕਿਸ ਕੀ ਮੁੰਡੀਆਂ ਟੂਟੀ। ਕਹਿੰਦੇ ਕਿਸੇ ਦੀ ਮੁੰਡੀ ਟੁੱਟ ਗਈ, ਤੇ ਕਿਸੇ ਦਾ ਖੂਨ ਨੁੱਚੜ ਗਿਆ ਸਰੀਰ ਦਾ। ਪਰੇ ਕਰੇ ਹੈ ਕੋ ਜਲ ਜਾਚਤ ਕੋ ਕਾਤੁਰ ਡਰ ਭਾਗਾ। ਕਈ ਲੰਮੇ ਪਏ ਕਰਾ ਰਹੇ ਨੇ, ਹਾਏ ਹਾਏ, ਉਹ ਪਾਣੀ ਪਿਆ ਦਿਓ, ਪਾਣੀ ਪਿਆ ਦਿਓ, ਕੋਈ ਪਾਣੀ ਪਿਆਉਣ ਵਾਲਾ ਨੇੜੇ ਨਹੀਂ ਆਉਂਦਾ। ਚੀਰ ਫਟੇ ਕਿਹ ਬਾਂਹ ਫੁੱਟੀ ਕਿਹ ਸਿਰ ਨਾਗੇ ਬਿਨ ਪਾਗਾ। ਤੇ ਕਿਸੇ ਦੀ ਕੱਪੜੇ ਪਾਟ ਗਏ, ਕਿਸੇ ਦੀ ਬਾਂਹ ਚੀਰੀ ਗਈ, ਕਿਸੇ ਦੀ ਲੱਤ ਚੀਰੀ ਗਈ, ਤੇ ਕਈ ਸਿਰ ਤੋਂ ਬਿਨਾਂ ਪੱਗ ਤੋਂ ਨੰਗੇ ਹੀ ਪਏ ਨੇ, ਪੱਗ ਲੱਭਦੇ ਫਿਰਦੇ, ਮੇਰੀ ਪੱਗ ਕਿੱਥੇ ਚਲੀ ਗਈ ਹੈ। ਪਟਹੇ ਦੁੰਦ ਬਟੋਲ ਪਟੇ ਗਨ ਗੁਲਕਾਂ ਲਗ ਲਗ ਫੂਟੇ। ਗੋਲੀਆਂ ਲੱਗ ਲਾ ਕੇ ਨਗਾਰੇ ਪਾਟ ਗਏ, ਢੋਲ ਪਾਟ ਗਏ, ਪਟੇ ਪਣਵ ਰਣ ਸਿੰਘੇ ਵੀ ਗੋਲੀਆਂ ਦੇ ਨਾਲ, ਉਹ ਵੀ ਕਹਿੰਦੇ ਉੱਡ ਗਏ। ਗਿਰੇ ਤੁਰੰਗਮ ਭਏ ਭੰਗ ਭਏ ਗਨ ਕੋ ਸੌਰ ਮਹੇ ਛੂਟੇ। ਕਹਿੰਦੇ ਘੋੜਿਆਂ ਨੂੰ ਗੋਲੀਆਂ ਲੱਗੀਆਂ, ਘੋੜੇ ਵੀ ਮਰ ਗਏ, ਤੇ ਸਵਾਰਾਂ ਤੋਂ ਬਿਨਾਂ ਘੋੜੇ ਕਈ ਓਦਾਂ ਹੀ ਖਾਲੀ ਫਿਰੀ ਜਾਂਦੇ ਹਨ। ਗਿਰੀ ਤੁਫੰਗੈ ਖੜਗ ਧਰੇ ਗਿਰੀ ਤੁਫੰਗੈ ਖੜਗ ਪਰੇ ਗਨ ਸੇਲ ਬਾਨ ਕਮਾਨਾ। ਕਿਤੇ ਬੰਦੂਕਾਂ ਡਿੱਗੀਆਂ ਪਈਆਂ ਨੇ, ਕਿਤੇ ਤਲਵਾਰਾਂ, ਕਿਤੇ ਖੰਡੇ, ਕਿਤੇ ਢਾਲਾਂ, ਕਿਤੇ ਖੰਜਰਾਂ ਰੁਲਦੀਆਂ ਪਈਆਂ ਮੈਦਾਨੇ ਜੰਗ ਦੇ ਵਿੱਚ। ਕਾਤਰ ਨਰ ਔਰ ਬਿਦਰਤ ਹੇਰਤ ਅਸਮਾਚਾ ਕਮਸਾਨਾ। ਕਾਇਰ ਬੰਦੇ, ਬੁੱਝਦਿਲ ਬੰਦੇ ਵੇਖ ਕੇ ਤੇ ਗਸ਼ੀਆਂ ਖਾ ਰਹੇ ਨੇ, ਡਰ ਰਹੇ ਨੇ, ਐਸਾ ਕਮਸਾਨ ਦਾ ਯੁੱਧ ਮਚਿਆ ਹੈ। ਵੀਰਨ ਕੇ ਮਨ ਹੌਸ ਰਹੀ ਨਹਿ ਮਿਲ ਮਿਲ ਸ਼ਸਤਰ ਪਹਾਰੇ। ਕਹਿੰਦੇ ਯੋਧਿਆਂ ਦੇ ਮਨ ਵਿੱਚ ਹੁਣ ਹੌਸ ਨਹੀਂ ਰਹੀ ਯੁੱਧ ਕਰਨ ਦੀ, ਜਿਹੜੇ ਕਦੇ ਨਾ ਰੱਜੇ ਯੁੱਧ ਤੇ ਯੋਧੇ। ਕਹਿੰਦੇ ਰੱਜ ਹੋਏ ਰਾਜੀ, ਅੱਜ ਰੱਜ ਗਏ, ਅੱਜ ਖਾਲਸੇ ਨੇ ਰਜਾ ਦਿੱਤੇ। ਜਿਹੜੇ ਕਹਿੰਦੇ ਸੀ ਨਾ ਅਸੀਂ ਜੰਗ 'ਚ ਕਦੀ ਹਾਰ ਨਹੀਂ ਮੰਨੀ, ਅੱਜ ਉਹ ਵੀ ਬਸ ਕਰਕੇ ਕਹਿੰਦੇ ਹਾਰ ਹੋ ਗਈ ਸਾਡੀ। ਲਾਲ ਫਾਗ ਜਨ ਖੇਲਤ ਗਾਏ ਮਨੋ ਕਿਸ ਮਨੋ ਕੇ ਮਾਰੇ। ਕਹਿੰਦੇ ਲਾਲ ਫਾਗ ਜਨ ਖੇਲਤ ਗਾਏ ਮਨੋ ਕੇ ਮਾਰੇ।
ਗਾਏ ਮਨੋ ਕੀ ਮਾਰੇ, ਮਨੋ ਕੀ ਮਾਰੇ। ਆ ਕਹਿੰਦੇ ਉਹ ਹੋਲੀ ਖੇਡ ਰਹੇ ਨੇ ਖੂਨ ਦੀ ਤੇ ਏਦਾਂ ਗੀਤ ਗਾ ਰਹੇ ਨੇ ਮਾਰੋ ਮਾਰ ਦੇ। ਹਾਥ ਤੁਫੰਗ ਗਹੀ ਪਿਚਕਾਰੀ ਮੂਠ ਗੁਲਾਲਨ ਸੇਲੇ, ਜਿਹੜੀਆਂ ਬੰਦੂਕਾਂ ਨੇ ਉਹ ਤੇ ਮਾਨੋ ਪਿਚਕਾਰੀਆਂ ਨੇ ਤੇ ਜਿਹੜੀਆਂ ਉਹ ਸੇਲੇ ਏਦਾਂ ਘੁਮਾ ਕੇ ਮਾਰਦੇ ਨਾ ਬਰਛਾ ਵਗਾਵਾਂ, ਉਹ ਸਮਝੋ ਗੁਲਾਲ ਦੀਆਂ ਮੁੱਠੀਆਂ ਭਰ ਭਰ ਕੇ ਰੰਗ ਪਾ ਰਹੇ ਨੇ। ਨਿਕਸੀ ਮਿੰਜ ਅਮੀਰ ਪ੍ਰਯੋਜਨ ਪ੍ਰੇਮ ਕਰੇ ਬਹੁ ਮੇਲੇ, ਤੇ ਜਿਹੜੀ ਸਿਰਾਂ ਵਿੱਚੋਂ ਮਿੱਝ ਨਿਕਲੀ ਹੈ ਗੋਲੀਆਂ ਲੱਗ ਕੇ, ਜਿਹੜੀ ਕਾਲਜਿਆਂ ਵਿੱਚੋਂ ਮਿੱਝ ਨਿਕਲੀ ਹੈ ਚਰਬੀ ਨਿਕਲੀ ਹੈ, ਉਹ ਮਾਨੋ ਅਮੀਰ ਪਿਆ ਹੈ। ਜਿਵੇਂ ਅਮੀਰ ਅਲਤਾ ਕੇਸਰ ਗੁਲਾਲ ਹੋਲੀ ਦੇ ਲੋਕ ਖੇਡਦੇ ਸੀ ਨਾ, ਰਾਜੇ ਮਹਾਰਾਜੇ ਕਲਗੀਧਰ ਪਾਤਸ਼ਾਹ ਵੀ ਹੋਲੀ 'ਚ ਇਹ ਚੀਜ਼ਾਂ ਪਾਉਂਦੇ ਸੀ। ਅੱਜ ਕੱਲ੍ਹ ਤਾਂ ਉਹ ਫੋਕਾ ਮਿੱਟੀ ਵਾਲਾ ਰੰਗ ਪਾਈ ਜਾਂਦੇ ਆ, ਪਰ ਅਸਲ ਚੀਜ਼ਾਂ ਜਿਹੜੀਆਂ ਨੇ ਗੁਲਾਬ ਅੰਬੀਰ ਕੇਸਰ ਇੱਦਾਂ ਦੀ ਚੀਜ਼ਾਂ ਨਾਲ ਹੋਲੀ ਖੇਡੀ ਜਾਂਦੀ ਸੀ। ਸੋ ਆਹ ਜਿਹੜੇ ਕਹਿੰਦੇ ਸਰੀਰ ਦੇ ਵਿੱਚੋਂ ਮਿੱਝ ਨਿਕਲ ਰਹੀ ਹੈ, ਮਾਨੋ ਅਮੀਰ ਨਿਕਲ ਰਿਹਾ ਹੈ। ਭਗਤ ਪਏ ਪਟ ਪੌਡੇ ਕੇਤਕ ਲੋਥ ਬੋਥ ਪਰ ਕੋਏ, ਖੂਨੀ ਹੋਲੀ ਖੇਡ ਕੇ ਕਈ ਕਈ ਸੂਰਮੇ ਸਦਾ ਦੀ ਨੀਂਦ ਸੌਂ ਗਏ ਨੇ ਤੇ ਕਈ ਧਰਤੀ ਤੇ ਪਏ ਤੜਫ ਰਹੇ ਨੇ। ਊਮ ਨਿਹਾਲੀ ਲਾਲ ਡਸੀ ਜਨ ਪ੍ਰੀਤ ਕਰੇ ਕਰ ਸੋਏ, ਮਾਨੋ ਲਾਲ ਰੰਗ ਦੀ ਰਜਾਈ ਤੁਲਾਈ ਵਿਛਾ ਕੇ ਤੇ ਬੜੇ ਪ੍ਰੇਮ ਨਾਲ ਸੁੱਤੇ ਨੇ ਥੱਲੇ। ਲਾਲ ਰੰਗ ਦੀ ਧਰਤੀ ਹੈ, ਲਹੂ ਨਾਲ ਭਿੱਜੀ ਹੋਈ ਤੇ ਉੱਤੇ ਸੂਰਮੇ ਸੁੱਤੇ ਹਨ। ਆਉਂਦੇ ਤ੍ਰਿਕ ਪਰੇ ਕੋ ਸੂਦੇ ਭਰੇ ਧੂਲ ਅਰ ਲੋਹੂ, ਕਈ ਮੂਧੇ ਮੂੰਹ ਡਿੱਗੇ ਪਏ ਨੇ, ਕਈ ਏਦਾਂ ਵੱਖੀ ਭਾਰ ਡਿੱਗੇ ਨੇ ਤੇ ਕਈ ਸਿੱਧੇ ਏਦਾਂ ਪਏ ਨੇ, ਅੱਖਾਂ ਖੁੱਲੀਆਂ ਹੀ ਰਹਿ ਗਈਆਂ ਨੇ ਤੇ ਵੇਖ ਕੇ ਬੜਾ ਡਰ ਲੱਗਦਾ। ਮੁਰਦੇ ਦੀ ਅੱਖਾਂ ਖੁੱਲੀਆਂ ਹੋਣ ਨਾ ਉਹ ਬੜਾ ਡਰਾਉਣਾ ਹੋ ਜਾਂਦਾ। ਕਹਿੰਦੇ ਸਿਰ ਜਦੋਂ ਤਲਵਾਰ ਨਾਲ ਸਿਰ ਲੈਂਦਾ ਨਾ ਤੇ ਅੱਖਾਂ ਖੁੱਲੀਆਂ ਰਹਿ ਜਾਂਦੀਆਂ, ਹੁਣ ਬਾਹਰ ਬੰਦ ਕੌਣ ਕਰੇ ਉਹਨਾਂ ਦੀਆਂ ਆ ਕੇ, ਉਹ ਖੁੱਲੀਆਂ ਹੀ ਪਈਆਂ ਨੇ ਤੇ ਖੁੱਲੀਆਂ ਅੱਖਾਂ ਦੇ ਪੁਰਾਣ ਨਿਕਲ ਗਏ ਨੇ। ਵੇਖ ਵੇਖ ਕੇ ਡਰ ਲੱਗਦਾ ਹੈ। ਕੁੱਕਰ ਜੰਬਕ ਬੋਲਤ ਡੋਲਤ ਖਾਏ ਅਗਾਵਨ ਹੋ, ਤੇ ਕੁੱਤੇ ਤੇ ਗਿੱਦੜ ਤੇ ਗਿੱਧਾਂ ਆ ਕੇ ਉਹਨਾਂ ਦਾ ਮਾਸ ਖਾ ਖਾ ਕੇ ਰੱਜ ਰਹੇ ਨੇ। ਸੂਰਨ ਪਰਖਤ ਹੁਰਨ ਵਿਚਰਤ ਪਿੱਖ ਪਿੱਖ ਬਰੈ ਉਤਾਲਾ, ਸਵਰਗ ਦੀਆਂ ਅਪਸ਼ਰਾਵਾਂ ਹੂਰਾਂ ਆ ਗਈਆਂ ਨੇ ਯੋਧਿਆਂ ਨੂੰ ਵਰਨ ਵਾਸਤੇ, ਉਹ ਚੁਣ ਚੁਣ ਕੇ ਵਰਦੀਆਂ ਨੇ, ਆਪਸ 'ਚ ਲੜ ਪੈਂਦੀਆਂ ਨੇ, ਨਹੀਂ ਮੈਂ ਇਹਨੂੰ ਲੈ ਕੇ ਜਾਣਾ ਹੈ ਮੇਰੇ ਯੋਗ ਹੈ, ਦੂਜੀ ਕਹਿੰਦੀ ਨਹੀਂ ਇਹ ਸਭ ਤੋਂ ਅੱਗੇ ਹੋ ਕੇ ਲੜਿਆ ਇਹਨੂੰ ਮੈਂ ਲੈ ਕੇ ਜਾਵਾਂਗੀ। ਏਦਾਂ ਸੂਰਮਿਆਂ ਨੂੰ ਲੈਣ ਵਾਸਤੇ ਸਵਰਗ ਦੀਆਂ ਉਪਸ਼ਰਾਵਾਂ ਆਈਆਂ ਨੇ। ਅੰਜਨ ਲੋਚਨ ਅੰਜਨ ਅੰਜਿਤ ਕਰਹਿ ਸਿੰਗਾਰ ਵਿਸਾਲਾ, ਬੜੇ ਬੜੇ ਸੋਹਣੇ ਨੇਤਰ ਨੇ ਉਹਨਾਂ ਉਪਸ਼ਰਾਵਾਂ ਦੇ, ਜਿਵੇਂ ਮਮੋਲੇ ਵਰਗੀਆਂ ਅੱਖੀਆਂ ਕਹਿੰਦੇ ਆ, ਤੇ ਬੜਾ ਹਾਰ ਸ਼ਿੰਗਾਰ ਕਰਕੇ ਸਵਰਗ ਤੋਂ ਆਈਆਂ ਨੇ। ਮੰਜਤ ਮੁਖ ਰੰਜਤ ਨਿਜ ਵਰਕੋ ਹਾਸ ਬਿਲਾਸਨ ਸੰਗਾ, ਆਪਸ 'ਚ ਹੱਸ ਹੱਸ ਕੇ ਗੱਲਾਂ ਕਰਦੀਆਂ ਨੇ, ਕਹਿੰਦੀਆਂ ਨੇ ਆਹ ਸੂਰਮਾ ਮੇਰੇ ਲਾਇਕ ਹੈ, ਨਹੀਂ ਮੈਂ ਲੈ ਕੇ ਜਾਵਾਂਗੀ। ਦੂਜੀ ਕਹਿੰਦੀ ਤੂੰ ਕਿਵੇਂ ਲੈ ਜਾਏਗੀ, ਪਹਿਲਾਂ ਤੇ ਮੈਂ ਇਹਨੂੰ ਪਸੰਦ ਕੀਤਾ। ਤੇ ਉਹ ਆਪਸ 'ਚ ਲੜਦੀਆਂ ਨੇ। ਮਹਿੰਦੀ ਕਰਨ ਅਰਨ ਕਰ ਚਰਨਨ ਤੁਰਨ ਹਰਨ ਮਨ ਅੰਗਾ, ਕਹਿੰਦੇ ਹੱਥਾਂ ਨੂੰ ਮਹਿੰਦੀ ਲਾਈ ਹੋਈ ਸਗਨਾਂ ਦੀ ਤੇ ਸਾਰਾ ਸਰੀਰ ਹਾਰ ਸ਼ਿੰਗਾਰ ਨਾਲ ਸ਼ਿੰਗਾਰਿਆ ਹੋਇਆ, ਇਹ ਸਵਰਗ ਦੀਆਂ ਮੋਹਣੀਆਂ ਇਸਤਰੀਆਂ ਨੇ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਗਾਵਣ ਤੁਧਨੋ ਇੰਦਰ ਇੰਦਰ ਆਸਨ ਬੈਠੇ ਦੇਵਤਿਆਂ ਦਰ ਨਾਲੇ, ਗਾਵਣ ਤੁਧਨੋ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ, ਉੱਥੇ ਮੋਹਣੀਆਂ ਦਾ ਵੀ ਜ਼ਿਕਰ ਆਉਂਦਾ। ਉਹ ਮੋਹਣੀਆਂ ਜਿਹੜੀਆਂ ਸਵਰਗ ਦੀਆਂ ਇਸਤਰੀਆਂ ਨੇ ਉਹ ਸਦਾ ਹੀ ਜਵਾਨ ਰਹਿੰਦੀਆਂ ਨੇ। ਮਾਤ ਲੋਕ ਦੇ ਵਿੱਚ ਤਾਂ ਸਾਧਸੰਗ ਦੀ ਇਸਤਰੀ ਦੀ ਉਮਰ 30-35 ਸਾਲ ਤੱਕ ਜਵਾਨੀ ਹੈ, 30-35 ਸਾਲ ਤੋਂ ਬਾਅਦ ਸਰੀਰ ਦੀ ਸੁੰਦਰਤਾ ਖਤਮ ਹੋ ਜਾਂਦੀ ਹੈ, ਪਰ ਉਹ ਜਿਹੜੀਆਂ ਪਸ਼ਰਾਵਾਂ ਨੇ ਸਵਰਗ ਦੀਆਂ ਉਹ ਤਾਂ ਸਦਾ ਇੱਕੋ ਜਿਹੀਆਂ ਹੀ ਰਹਿੰਦੀਆਂ। ਉਹ ਹੁਣ ਆਪਸ 'ਚ ਜਿੱਦ ਕਰਦੀਆਂ ਕਿ ਇਹਨਾਂ ਯੋਧਿਆਂ ਨੂੰ ਅਸੀਂ ਲੈ ਕੇ ਜਾਣਾ, ਦੂਜੀ ਕਹਿੰਦੀ ਨਾ ਇਹ ਤਾਂ ਮੇਰੀ ਪਸੰਦ ਹੈ ਇਹਨੂੰ ਮੈਂ ਲੈ ਕੇ ਜਾਵਾਂਗੀ। ਇਸ ਤਰ੍ਹਾਂ ਉਹ ਸਵਰਗ ਦੀਆਂ ਮੋਹਣੀਆਂ ਇਸਤਰੀਆਂ ਸੂਰਬੀਰ ਯੋਧਿਆਂ ਬਹਾਦਰਾਂ ਨੂੰ ਜਿਹੜੇ ਅੱਗੇ ਵੱਧ ਕੇ ਲੜੇ ਨੇ, ਜਿਹੜੇ ਸਾਹਮਣੇ ਮੱਥੇ ਮਰੇ ਨੇ ਗੋਲੀਆਂ ਖਾ ਕੇ ਸ਼ਹੀਦੀ ਪਾਈ ਹੈ, ਉਹਨਾਂ ਨੂੰ ਲੈਣ ਆਈਆਂ ਨੇ। ਸੁੰਦਰ ਛਬ ਮੰਦਰ ਸ਼ਬਦ ਸਾਸ ਬਦਨੀ ਕੰਚਨ ਗੌਰੀ ਰੰਗਾ, ਕਵੀ ਜੀ ਹੁਣ ਵੀਰ ਰਸ ਤੋਂ ਬਾਅਦ ਰੋਦਰ ਰਸ ਤੇ ਰੋਦਰ ਤੋਂ ਬਾਅਦ ਸ਼ਿੰਗਾਰ ਰਸ ਲਿਆ ਰਹੇ। ਕਵੀ ਦੀ ਇਹ ਖੂਬੀ ਹੁੰਦੀ ਹੈ ਜਿਹੜਾ ਸਾਰੇ ਰਸਾਂ ਵਿੱਚ ਕਾਵਿ ਰਚਨਾ ਕਰ ਦੇਵੇ। ਪਹਿਲਾਂ ਵੀਰ ਰਸ ਆਇਆ, ਉਦੋਂ ਬਾਅਦ ਜਿਹੜਾ ਡਰਾਉਣਾ ਜਿਹਾ ਸੀਨ ਪੇਸ਼ ਕੀਤਾ ਉਹਨੂੰ ਰੁਦਰ ਰਸ ਕਹਿੰਦੇ ਆ, ਵੀ ਆਂਦਰਾਂ ਨਿਕਲੀਆਂ, ਅੱਖਾਂ ਨਿਕਲੀਆਂ, ਕੰਨ ਨਿਕਲੇ, ਅੱਖਾਂ ਖੁੱਲੀਆਂ, ਪੇਟ ਪਾਟੇ ਹੋਏ, ਘੋੜੇ ਮਰੇ ਪਏ, ਮਿੱਝ ਦਾ ਗਾਰਾ ਬਣਿਆ, ਇਹ ਰੁਦਰ ਰਸ ਹੈ। ਉਸ ਤੋਂ ਬਾਅਦ ਹੁਣ ਆ ਗਿਆ ਸ਼ਿੰਗਾਰ ਰਸ, ਉਹ ਸਵਰਗ ਦੀਆਂ ਸੁੰਦਰ ਇਸਤਰੀਆਂ ਜਿਹੜੀਆਂ ਯੋਧਿਆਂ ਨੂੰ ਵਰਨਾਈਆਂ ਨੇ
ਕਹਿੰਦੇ ਉਹ ਸਵਰਗ ਦੇ ਉਹਨਾਂ ਮੰਦਰਾਂ 'ਚ ਲੈ ਰਹੀਆਂ ਜਿਹੜੇ ਕਦੀ ਪੁਰਾਣੇ ਨਹੀਂ ਹੁੰਦੇ, ਉਹ ਨਿੱਤ ਨਵੇਂ ਮਕਾਨ ਨੇ। ਉੱਥੋਂ ਦੀ ਸੁਗੰਧੀ ਵੱਖਰੀ ਹੈ, ਉੱਥੋਂ ਦੀ ਖੁਸ਼ਬੋ ਹੀ ਵੱਖਰੀ ਹੈ। ਤੁਰਤ ਵਿਮਾਨ ਚੜਾਵੇ ਵੀਰਨ ਕਰੇ ਸਪਰਸ਼ਨ ਅੰਗਾ। ਉਹ ਸੂਰਮਿਆਂ ਨੂੰ ਆਪ ਫੜ ਫੜ ਕੇ ਵਿਮਾਨ ਚੜਾਉਂਦੀਆਂ ਨੇ, ਇੱਥੇ ਆਓ ਜੀ, ਸਵਾਮੀ ਜੀ ਇੱਥੇ ਬੈਠੋ ਜੀ, ਤੇ ਉਹ ਸੂਰਮਿਆਂ ਦੇ ਚਰਨਾਂ ਨੂੰ ਸਪਰਸ਼ ਕਰਦੀਆਂ ਨੇ। ਧਾਰਨ ਕਰਿਓ ਨਿਹਾਰਨ ਰਨ ਕੋ ਭੀਮ ਚੰਦ ਮਤ ਮੰਗਦੇ। ਰਾਜਾ ਭੀਮ ਚੰਦ ਨੇ ਆਪਣੇ ਮੈਦਾਨੇ ਜੰਗ ਦੀ ਹਾਲਤ ਵੇਖੀ ਹੈ, ਮਤ ਮੰਦੇ, ਮਾੜੀ ਮਤ ਵਾਲਾ, ਖੋਟੀ ਬੁੱਧੀ ਵਾਲਾ, ਈਰਖਾਲੂ, ਬਿਨਾਂ ਪ੍ਰਯੋਜਨ ਦੇ ਗੁਰੂ ਘਰ ਦਾ ਵੈਰੀ ਬਣ ਗਿਆ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਦਾ ਦਾਦਾ ਤਾਰਾ ਚੰਦ ਗਵਾਲੀਅਰ ਦੇ ਕਿਲੇ 'ਚ ਬੰਦ ਸੀ, ਛੇਵੇਂ ਪਾਤਸ਼ਾਹ ਮਹਾਰਾਜ ਛੁਡਾ ਕੇ ਲਿਆਏ, ਉਹ ਗੁਰੂ ਘਰ ਦਾ ਸੇਵਕ ਬਣਿਆ ਰਿਹਾ, ਪਰ ਉਹਦੀ ਮੌਤ ਛੇਤੀ ਹੋ ਗਈ, ਉਹਦਾ ਪੁੱਤਰ ਦੀਪ ਚੰਦ ਰਾਜਾ ਬਣਿਆ। 1665 ਵਿੱਚ ਉਹ ਵੀ ਮਰ ਗਿਆ। ਉਹਦੀ ਮਾਂ ਸੀ ਚੰਪਾਵਤੀ, ਜਿਹੜੀ ਤਾਰਾ ਚੰਦ ਦੀ ਘਰਵਾਲੀ ਸੀ, ਭੀਮ ਚੰਦ ਦੀ ਦਾਦੀ। ਉਹਨੇ ਬੇਨਤੀ ਕੀਤੀ, ਨੌਵੇਂ ਪਾਤਸ਼ਾਹ ਗੱਦੀ 'ਤੇ ਨਵੇਂ ਨਵੇਂ ਬੈਠੇ, ਕੀਰਤਪੁਰ ਆਏ ਹੀ ਸਨ ਅਜੇ ਬਾਬੇ ਬਕਾਲੇ ਸਾਹਿਬ ਤੋਂ, ਮਹਾਰਾਜ ਮੇਰੇ ਪੁੱਤਰ ਦੇ ਭੋਗ 'ਤੇ ਦਰਸ਼ਨ ਦਿਓ। ਮਹਾਰਾਜ ਭੋਗ 'ਤੇ ਗਏ। ਰਾਣੀ ਨੇ ਬੇਨਤੀ ਕੀਤੀ, ਮਹਾਰਾਜ ਗੁਰੂ ਘਰ ਦੇ ਇੱਥੇ ਲਾਗੇ ਮਹਿਲ ਬਣਾਓ, ਆਪ ਇੱਥੇ ਆਸਣ ਲਾਓ ਸਾਡੇ ਇਲਾਕੇ ਵਿੱਚ। ਮਹਾਰਾਜ ਕਹਿੰਦੇ, ਰਾਣੀ ਹੁਣ ਅਸੀਂ ਜਗ੍ਹਾ ਤੇਰੇ ਤੋਂ ਲੈਣੀ ਹੈ, ਪਰ ਅਸੀਂ ਮੁੱਲ ਲੈਣੀ ਹੈ। ਉਹ ਕਹਿੰਦੀ, ਨਾ ਮੈਂ ਮੁੱਲ ਨਹੀਂ, ਮੈਂ ਤਾਂ ਸੇਵਾ ਕਰਨੀ। ਮਹਾਰਾਜ ਕਹਿੰਦੇ, ਜੇ ਤੂੰ ਫੁਰੀ ਦੇਵੇਂਗੀ ਨਾ, ਤੇਰੇ ਬੱਚੇ ਕਹਿਣਗੇ ਸਾਡੀ ਜਗ੍ਹਾ 'ਤੇ ਬੈਠੇ ਹੈ, ਕੱਲ੍ਹ ਨੂੰ ਤੰਗ ਕਰਨਗੇ। ਅਸੀਂ ਪੈਸੇ ਦੇ ਕੇ ਜ਼ਮੀਨ ਲਈ, ਇਹ ਅਨੰਦਪੁਰ ਸਾਹਿਬ ਵਾਲੀ ਜਗ੍ਹਾ। ਕਹਿਣ ਲੱਗੀ, ਮੇਰਾ ਪੋਤਰਾ ਦੀ ਇਹ ਭੀਮ ਚੰਦ ਛੋਟਾ ਬੱਚਾ ਹੈ, ਅਤੇ ਨਿਗ੍ਹਾ ਰੱਖਿਆ ਜੇ। ਮਹਾਰਾਜ ਕਹਿੰਦੇ, ਜਿਹੋ ਜਿਹੀ ਭਾਵਨਾ ਰੱਖੇਗਾ ਉਹੋ ਜਿਹਾ ਫਲ ਪਾ ਲਏਗਾ। ਮਹਾਰਾਜ ਨੂੰ ਪਤਾ ਸੀ ਨੌਵੇਂ ਪਾਤਸ਼ਾਹ ਨੂੰ ਵੀ ਆਉਣ ਵਾਲੇ ਸਮੇਂ ਦੀ ਬੁੱਧੀ ਭ੍ਰਿਸ਼ਟ ਹੋ ਜਾਣੀ। ਇਹ ਸਾਰੀ ਉਮਰ ਗੁਰੂ ਘਰ ਦਾ ਵਿਰੋਧੀ ਬਣ ਕੇ ਰਿਹਾ। ਗੁਰੂ ਘਰ ਨਾਲ ਦੁਸ਼ਮਣੀ ਕਿਸ ਗੱਲ ਦੀ ਸੀ? ਵੀ ਗੁਰੂ ਦੀ ਸ਼ਾਨ ਜ਼ਿਆਦਾ, ਮੈਂ ਰਾਜਾ ਹੋ ਕੇ ਵੀ ਇੰਨੀ ਸ਼ਾਨ ਨਹੀਂ ਰੱਖਦਾ, ਗੁਰੂ ਇੱਕ ਸਾਧ ਹੋ ਕੇ ਇੰਨੀ ਸ਼ਾਨ ਰੱਖਦਾ। ਐਸੇ ਗੱਲ ਤੋਂ ਵੈਰੀ ਬਣਿਆ, ਗੁਰੂ ਨੇ ਕੁਛ ਨਹੀਂ ਵਿਗਾੜਿਆ ਉਹਦਾ। ਅੱਜ ਰਾਜਾ ਭੀਮ ਚੰਦ ਮੂੰਹ ਦੀ ਖਾ ਕੇ ਆਪਣੇ ਹਾਥੀ ਵੀ ਮਰਵਾ ਲਏ, ਸਾਥੀ ਵੀ ਮਰਵਾ ਲਏ, ਕੇਸਰੀ ਚੰਦ ਸੱਕਾ ਸਾਲਾ ਜਿਹਦੇ 'ਤੇ ਬਹੁਤਾ ਇਹਨੂੰ ਮਾਣ ਸੀ ਉਹ ਵੀ ਮਾਰਿਆ ਗਿਆ, ਅਤੇ ਸੱਤਾਂ ਚੁੱਲ੍ਹਿਆਂ ਦੀ ਜਿਵੇਂ ਸਵਾਹ ਪੈ ਜਾਂਦੀ ਹੈ ਨਾ ਕਿਸੇ ਦੇ ਸਿਰ 'ਤੇ, ਉਹ ਇਹਦੇ ਸਿਰ 'ਚ ਗੱਲ ਪੈ ਗਈ। ਕਿਸੇ ਜੋਗਾ, ਕਿਸੇ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਏ। ਸਾਤੋਂ ਸੁਧਾ ਭੁੱਲ ਗਈ, ਤਤ ਛਿਨ ਬਾਜਿਓ ਲੋਹ ਬਿਲੰਦੇ। ਕਹਿੰਦੇ ਦੀਆਂ ਸੱਤੇ ਸੁਧਾ ਭੁੱਲ ਗਈਆਂ, ਧੀਰਜ, ਬੁੱਧ, ਵਿਵੇਕ, ਬਲ, ਗਤਮਿਤ, ਅਵਸਰ ਬਾਤ, ਸਿੰਘਨ ਬਲ ਤੇ ਤੁਰਕਣ ਕੀ ਭੁੱਲ ਗਈ ਸੁਧ ਸਾਤ। ਇਹ ਸੱਤ ਸੁਧਾ ਹੁੰਦੀਆਂ ਨੇ, ਧੀਰਜ, ਬੰਦੇ ਦਾ ਹੌਸਲਾ ਵੀ ਮੈਂ ਕੋਈ ਗੱਲ ਨਹੀਂ ਠੀਕ ਹਾਂ, ਮੁਸੀਬਤ ਪੈ ਗਈ ਹੈ ਤਾਂ ਕੋਈ ਗੱਲ ਨਹੀਂ, ਉਹ ਇਹਨੂੰ ਕਹਿੰਦੇ ਹੌਸਲਾ, ਧੀਰਜ, ਉਹ ਕੋਈ ਨਹੀਂ ਰਿਹਾ। ਬੁੱਧੀ ਨੇ ਸਾਥ ਦੇਣਾ, ਬੁੱਧੀ ਸੋਚਣੋਂ ਹਟ ਗਈ, ਸਰੀਰ 'ਚ ਬਲ ਨਹੀਂ, ਧੀਰਜ, ਬੁੱਧ, ਵਿਵੇਕ, ਵਿਚਾਰ ਕਰਨੀ ਵੀ ਆ ਸੀ ਆ ਠੀਕ ਆ ਇਹ ਗਲਤ, ਇਹਨੂੰ ਵਿਵੇਕ ਕਹਿੰਦੇ ਆ, ਉਹ ਵੀ ਨਿਰਣਾ ਨਹੀਂ ਕਰ ਸਕਦਾ, ਡਿਸੀਜਨ ਨਹੀਂ ਲੈ ਸਕਦਾ, ਯਾਨੀ ਦਿਮਾਗ ਸੁੰਨ ਮੁੰਨ ਹੋ ਗਿਆ ਰਾਜੇ ਕੇਸਰੀ ਚੰਦ ਦਾ, ਭੀਮ ਚੰਦ ਦਾ। ਪਿਖ ਹੰਡੂਰੀਆ ਸਹਿ ਨਾ ਸਕੈ ਬਲ, ਬਾਨ ਕਮਾਨ ਚੜਾਈ। ਜਦੋਂ ਹੰਡੂਰੀਏ ਰਾਜੇ ਨੇ ਵੇਖਿਆ ਕਿ ਸਾਡੀ ਫੌਜ ਤਾਂ ਤਬਾਹ ਹੋ ਚੱਲੀ ਹੈ, ਉਹਦੇ ਕੋਲ ਸਿਹਾਰੀ ਗਿਆ, ਉਹਨੇ ਭੀਮ ਚੰਦ ਨੂੰ ਹੌਸਲਾ ਦਿੱਤਾ, ਕੋਈ ਨਹੀਂ ਮੈਂ ਸੰਭਾਲਦਾ ਕਮਾਨ। ਰਾਜੇ ਭੀਮ ਚੰਦ ਨੂੰ ਕਹਿ ਕੇ ਹੰਡੂਰੀਏ ਰਾਜੇ ਨੇ ਤੀਰ ਕਮਾਨ ਤੇ ਚਿੱਲਾ ਚਾੜ ਲਿਆ। ਸਨਮੁਖ ਪਇਓ ਜੰਗ ਕੇ ਆਵਤ ਛੋਰੇ ਸਰ ਸਮੁਦਾਈ। ਔਰ ਮੈਦਾਨੇ ਜੰਗ ਵਿੱਚ ਆ ਗਿਆ ਤੇ ਲਗਾਤਾਰ ਤੀਰਾਂ ਦਾ ਮੀਂਹ ਵਰਾਣ ਲੱਗਾ। ਕੰਚਨ ਜੀਨ ਕੀਨ ਤਹਿ ਪਰਖਨ ਸਾਹਿਬ ਸਿੰਘ ਜਜੋਧਾ। ਇੱਧਰ ਭਾਈ ਸਾਹਿਬ ਸਿੰਘ ਪੰਜਾਂ ਪਿਆਰਿਆਂ ਚੋਂ ਉਹਨੇ ਵੇਖ ਲਿਆ ਵੀ ਇਹ ਸੋਨੇ ਦੀ ਕਾਠੀ ਤੇ ਕਿਹੜਾ ਬੈਠਾ ਆ ਰਿਹਾ, ਇਹ ਕੋਈ ਸਿਪਾਹੀ ਨਹੀਂ, ਇਹ ਤੇ ਕੋਈ ਖਾਸ ਬੰਦਾ। ਸੋਨੇ ਦੀ ਕਾਠੀ ਤੋਂ ਰਾਜਾ ਪਛਾਣਿਆ ਗਿਆ। ਤੁਰਾ ਤੁਆਏ ਤੁਪਕ ਤੱਕ ਮਾਰੀ ਹੇਰਤ ਰਿਪ ਕੋ ਕ੍ਰੋਧਾ। ਤੇ ਸਾਹਿਬ ਸਿੰਘ ਨੇ ਘੋੜਾ ਤੇਜ ਕੀਤਾ ਤੇ ਰਾਜਾ ਹੰਡੂਰੀਏ ਦੀ ਛਾਤੀ ਦਾ ਨਿਸ਼ਾਨਾ ਲਾ ਕੇ ਗੋਲੀ ਚਲਾ ਦਿੱਤੀ। ਓਏ ਕਾਇਲ ਤਤਕਾਲ ਗਇਓ ਹਟ ਔਰ ਹੰਕਾਰ ਬਿਨਾਸਾ। ਕਹਿੰਦੇ ਗੋਲੀ ਵੱਜੀ, ਜ਼ਖਮੀ ਹੋ ਗਿਆ, ਮਰਿਆ ਤੇ ਨਹੀਂ, ਜ਼ਖਮੀ ਹੋ ਗਿਆ, ਹੰਕਾਰ ਟੁੱਟ ਗਿਆ। ਪੰਜਾਂ ਸੱਤਾਂ ਮਿੰਟਾਂ 'ਚ ਵਾਪਸ ਜਾ ਕੇ ਭੀਮ ਚੰਦ ਨੂੰ ਦੱਸਦਾ, ਕਹਿੰਦਾ ਮੇਰੇ ਵੱਸ ਦੀ ਗੱਲ ਕੋਈ ਨਹੀਂ, ਮੈਂ ਤਾਂ ਜ਼ਖਮੀ ਹੋ ਕੇ ਆਇਆ ਹਾਂ। ਵਿਖ ਗੁਲੇਰੀਏ ਤਿਆਗੀ ਧੀਰਜ ਹੈ ਨਾ ਪ੍ਰਾਨ ਕੀ ਆਸਾ। ਕੋਲ ਗੁਲੇਰੀਆ ਰਾਜਾ ਖੜਾ ਸੀ, ਉਹਨੇ ਹੌਸਲਾ ਹੀ ਨਹੀਂ ਕੀਤਾ ਜਾਣ ਦਾ, ਉਹਨੇ ਵੇਖ ਕੇ ਨਾ ਵੀ ਰਾਜਾ ਕਟੋਚੀਆ ਵੀ ਜ਼ਖਮੀ ਹੋ ਗਿਆ, ਕੇਸਰੀ ਚੰਦ ਮਾਰਿਆ ਗਿਆ, ਬਾਕੀ ਫੌਜਾਂ ਤਬਾਹ ਹੋ ਗਈਆਂ, ਕਿਤੇ ਮੇਰਾ ਵੀ ਨਾ ਕੀਰਤਨ ਸੋਹਿਲਾ ਪੜ੍ਹ ਦੇਣ।
ਉਹ ਪਿਛਾ ਹੀ ਮੁੜ ਗਿਆ। ਰਹਿਓ ਕਟੋਚੀ ਬਹੁਤ ਪਛਤਾਵਤ ਮੰਡ ਸਪਤ ਕਰਮੋਨ। ਕਹਿੰਦੇ ਕਟੋਚੀ ਆਪਣੀ ਸੱਟ ਖਾ ਕੇ ਗੋਲੀ ਖਾ ਕੇ ਪਛਤਾ ਰਿਹਾ ਸੀ ਤੇ ਮੰਡੀ ਦਾ ਰਾਜਾ ਚੁੱਪ ਕਰਕੇ ਤਮਾਸ਼ਾ ਵੇਖ ਰਿਹਾ ਸੀ। ਮੰਡੀ ਦਾ ਰਾਜਾ ਦੋਵੇਂ ਪਾਸੇ ਚੱਲਦਾ ਸੀ, ਬਰਾਦਰੀ ਕਰਕੇ ਉਹਨਾਂ ਨਾਲ ਤੁਰਨਾ ਪੈਂਦਾ ਸੀ ਰਾਜਿਆਂ ਨਾਲ, ਪਰ ਗੁਰੂ ਘਰ ਦੀ ਸ਼ਕਤੀ ਨੂੰ ਜਾਣਦਾ ਸੀ, ਇਸ ਕਰਕੇ ਉਹਨਾਂ ਨੂੰ ਸਮਝਾਉਂਦਾ ਵੀ ਸੀ ਵੀ ਤੁਸੀਂ ਗੁਰੂ ਘਰ ਨਾਲ ਖਾ ਮੁਖਾ ਝੇੜਾ ਨਾ ਕਰੋ, ਇਹ ਮਹਾਂਪੁਰਸ਼ ਹੁੰਦੇ ਨੇ, ਇਹਨਾਂ ਦੇ ਨਾਲ ਕੋਈ ਪੂਰਾ ਨਹੀਂ ਉਤਰ ਸਕਦਾ। ਤੋ ਮੰਡੀ ਦਾ ਰਾਜਾ ਚੁੱਪ ਕਰਕੇ ਤਮਾਸ਼ਾ ਦੇਖ ਰਿਹਾ ਹੈ। ਜੰਮੂ ਪਦ ਆਦਿਕ ਬਿਸਮਾਵੈ ਪਯੋ ਕਾਜ ਇਹ ਕੌਣ। ਜੰਮੂ ਦਾ ਰਾਜਾ ਹੈਰਾਨ ਸੀ, ਖੜਾ ਵੇਖ ਰਿਹਾ ਸੀ ਵੀ ਇਹ ਕੀ ਕੰਮ ਬਣ ਗਿਆ, ਅਸੀਂ ਐਡੇ ਵੱਡੇ ਰਾਜੇ ਹੋ ਕੇ ਮੂੰਹ ਦੀ ਖਾ ਬੈਠੇ ਹਾਂ। ਸਹਿਨਾ ਜਿਤ ਕਿਤ ਮਰੀ ਪਰੀ ਗਨ ਜੀਵਤ ਭਈ ਬਿਹਾਲਾ। ਥਾਂ ਥਾਂ ਤੇ ਪਹਾੜੀਆਂ ਦੀ ਫੌਜ ਹਾਲੋਂ ਬਿਹਾਲ ਹੋਈ ਪਈ ਮਰੀ ਪਈ ਸੀ। ਕਹਾਂ ਪਿਓ ਇਹ ਕਿਨੇ ਸੰਘਾਰੇ ਲੋਥ ਲੋਥ ਪਰ ਜਾਲਾ। ਰਾਜੇ ਸੋਚ ਰਹੇ ਸਨ ਕੀ ਹੋ ਗਿਆ, ਇੰਨੀ ਫੌਜ ਨੂੰ ਮਾਰ ਕੇ ਨੇ ਦਿੱਤਾ, ਲਾਸ਼ਾਂ ਤੇ ਲਾਸ਼ਾਂ ਚੜ ਗਈਆਂ ਨੇ। ਕਾਇਲ ਹੋਏ ਹਜ਼ਾਰੋਂ ਪਰੇ ਸਿਵਰ ਮਹਿਜਾਈ। ਹਜ਼ਾਰਾਂ ਬੰਦੇ ਜ਼ਖਮੀ ਹੋ ਕੇ ਇਹਨਾਂ ਦੇ ਤੰਬੂਆਂ 'ਚ ਜਾ ਕੇ ਮੰਜਿਆਂ 'ਤੇ ਜਿੱਥੇ ਥਾਂ ਮਿਲੀ ਡਿੱਗ ਪਏ, ਪਾਣੀ ਮੰਗਦੇ ਨੇ, ਦਵਾਈਆਂ ਮੰਗਦੇ ਨੇ। ਮਾਰਨ ਦੁਰਗ ਭਰੋਸਾ ਧਰਕੇ ਪ੍ਰਾਣ ਦਏ ਰਨ ਆਈ। ਤੇ ਕਹਿੰਦੇ ਨੇ ਅਸੀਂ ਚੰਗਾ ਲੋਹਗੜ ਕਿਲ੍ਹਾ ਫਤਿਹ ਕੀਤਾ, ਕਹਿੰਦੇ ਆਪਣੀ ਜਾਨ ਹੀ ਗਵਾ ਬੈਠੇ ਹਾਂ, ਰਾਜਾ ਵੀ ਮਰਵਾ ਬੈਠੇ ਹਾਂ। ਕੇਸਰੀ ਚੰਦ ਮੀਏ ਰਾਵ ਬ੍ਰਿੰਦ ਜੇ ਰਾਣੇ ਸਿੰਘਨ ਕਨੇ ਖਪਾਏ। ਬੜੇ ਬੜੇ ਰਾਣੇ, ਬੜੇ ਬੜੇ ਚੌਧਰੀ, ਬੜੇ ਬੜੇ ਮੀਏ ਜਿਹੜੇ ਪਹਾੜ ਤੋਂ ਚੜ੍ਹ ਚੜ੍ਹ ਕੇ ਆਏ ਸੀ ਨਾ, ਸਿੰਘਾਂ ਨੇ ਮੈਦਾਨੇ ਜੰਗ ਵਿੱਚ ਲਥੇਰ ਪਥੇਰ ਕਰ ਦਿੱਤੀ, ਬਹੁਤ ਸਾਰੇ ਮਾਰ ਸੁੱਟੇ। ਲੜਤ ਬਿਤਿਓ ਦਿਨ ਹਟੇ ਦਿਨ ਹਟ ਪਰ ਗੁੰਮਨੇ। ਲੜਤ ਬਿਤਿਓ ਦਿਨ ਹਟ ਪੁਰ ਗਮ ਨੇ ਜਬ ਸੂਰਜ ਅਸਤਾਏ। ਕਹਿੰਦੇ ਜਦੋਂ ਸੂਰਜ ਛੱਪ ਗਿਆ, ਇਹ ਭੱਜ ਕੇ ਪਿਛਾਂ ਦੂਰ ਜਾ ਕੇ ਤੰਬੂਆਂ 'ਚ ਆਰਾਮ ਕੀਤਾ ਇਹਨਾਂ ਨੇ। ਜਾਏ ਸਿਵਰ ਮਹਿ ਕਰੀ ਸੰਭਾਰਨ ਛੂਨ ਪਿਓ ਜਨ ਜਾਨਾ। ਆ ਕਹਿੰਦੇ ਜਾ ਕੇ ਜਦੋਂ ਆਪਣੇ ਤੰਬੂਆਂ ਵਿੱਚ ਕੈਂਪਾਂ ਵਿੱਚ ਜਾ ਕੇ ਰਾਜਿਆਂ ਨੇ ਵੇਖਿਆ, ਕੱਲ੍ਹ ਤਾਂ 1,57,000 ਗਿਣਤੀ ਸੀ, ਅੱਜ ਤਾਂ ਚੌਥਾ ਹਿੱਸਾ ਵੀ ਨਹੀਂ ਬਚੀ, ਸਾਰਾ ਕੈਂਪ ਹੀ ਖਾਲੀ ਪਿਆ। ਲਾਸ਼ਾਂ ਜ਼ਰੂਰ ਦਿਸਦੀਆਂ ਨੇ, ਜਿਹੜੇ ਕੱਲ੍ਹ ਘੋੜੇ ਹਿਣਕਦੇ ਸੀ, ਜਿਹੜੇ ਕੱਲ੍ਹ ਜਵਾਨ ਬਹੁਤੇ ਖੱਬੀ ਖਾਨ ਕਹਿੰਦੇ ਕੁਹਾਂਦੇ ਆਪਣੇ ਡੋਲਿਆਂ 'ਤੇ ਥਾਪੀਆਂ ਮਾਰਦੇ ਸੀ, ਅੱਜ ਨਜ਼ਰ ਨਹੀਂ ਆਉਂਦੇ। ਕਦਕ ਸੰਬੰਧੀ ਦਾਸ ਮੁਸਾਹਬ ਜਮ ਘਰ ਕੀਨ ਪਿਆਨਾ। ਕਿੰਨੇ ਹੀ ਰਿਸ਼ਤੇਦਾਰ, ਕਿੰਨੇ ਹੀ ਅਫਸਰ, ਕਿੰਨੇ ਹੀ ਮੰਤਰੀ, ਕਿੰਨੇ ਸਲਾਹਕਾਰ ਰਾਜਿਆਂ ਦੇ ਜੰਗ 'ਚ ਮਾਰੇ ਗਏ ਨੇ। ਸਾਗਰ ਸ਼ੋਕ ਪਰੇ ਤਬ ਸਗਰੇ ਬਾਇਸ ਧਾਰਨ ਕੇਰੇ। ਕਹਿੰਦੇ 22 ਧਾਰ ਦੇ ਸਾਰੇ ਹੀ ਰਾਜੇ ਸ਼ੋਕ ਦੇ ਸਮੁੰਦਰ 'ਚ ਗੋਤੇ ਖਾ ਰਹੇ ਨੇ। ਜਿਵੇਂ ਮਹਾਰਾਜ ਨੇ ਲਿਖਿਆ ਨਾ, ਬਿੱਧਣ ਰਾਤੀ ਆਈਆਂ ਮਰਦਾਂ ਘੋੜਿਆਂ। ਬਿੱਧਣ ਰਾਤੀ, ਬਿੱਧਣ ਰਾਤੀ ਸੰਸਕ੍ਰਿਤ ਦਾ ਸ਼ਬਦ ਹੈ ਵੈਦਿਆ ਰਾਤਰੀ, ਉੱਥੋਂ ਪੰਜਾਬੀ 'ਚ ਮਹਾਰਾਜ ਨੇ ਬਿੱਧਣ ਰਾਤੀ ਬਣਾ ਲਿਆ। ਵੈਦਿਆ ਰਾਤੀ ਵਿਧਵਾ ਦੀ ਰਾਤ, ਇੱਕ ਤਾਂ ਹੁੰਦੀ ਆ ਵੀ ਜਦੋਂ ਕੋਈ ਕਿਸੇ ਦਾ ਵਿਆਹ ਹੁੰਦਾ ਤਾਂ ਉਹਨੂੰ ਕਹਿੰਦੇ ਸੁਹਾਗ ਦੀ ਰਾਤ, ਪਤੀ ਆਇਆ। ਦੂਜੀ ਹੁੰਦੀ ਹੈ ਵੈਦਿਆ ਰਾਤਰੀ, ਅਪੋਜਿਟ ਹੁੰਦੀ ਆ, ਜਿਸ ਦਿਨ ਕਿਸੇ ਦਾ ਪਤੀ ਮਰ ਜਾਂਦਾ ਅਤੇ ਉਹ ਸੰਸਕਾਰ ਕਰਕੇ ਉਹਦਾ ਆਉਂਦੇ ਨੇ ਨਾ, ਉਹ ਜਿਹੜੀ ਸੁਹਾਗਣ ਉਹਦੀ ਪਤਨੀ ਹੁੰਦੀ ਆ, ਉਹਦੇ ਦਿਲ 'ਤੇ ਉਸ ਰਾਤ ਕੀ ਬੀਤਦਾ, ਉਹਦਾ ਜ਼ਿਕਰ ਮਹਾਰਾਜ ਚੰਡੀ ਦੀ ਵਾਰ 'ਚ ਕੀਤਾ। ਕਹਿੰਦੇ ਬਿੱਧਣ ਰਾਤੀ ਆਈਆਂ, ਔਖੀਆਂ ਰਾਤਾਂ, ਦੁੱਖ ਦੇਣ ਵਾਲੀਆਂ ਰਾਤਾਂ ਮਰਦਾਂ ਲਈ ਅਤੇ ਘੋੜਿਆਂ ਲਈ ਆ ਗਈਆਂ। ਅੱਜ ਪਹਾੜੀਆਂ ਦੇ ਤੰਬੂਆਂ ਵਿੱਚ ਸ਼ੋਕ ਹੀ ਸ਼ੋਕ ਹੈ, ਸ਼ੋਕ ਹੀ ਸ਼ੋਕ ਹੈ। ਸਾਗਰ ਸ਼ੋਕ ਪਰੇ ਤਬ ਸਗਰੇ ਬਾਇਸ ਧਾਰਨ ਕੇਰੇ। 22 ਧਾਰ ਦੇ ਸਾਰੇ ਰਾਜੇ ਤੇ ਸਿਪਾਹੀ ਤੇ ਜਰਨੈਲ ਤੇ ਅਫਸਰ ਵੱਡੇ ਛੋਟੇ ਸਭ ਸ਼ੋਕ ਦੇ ਸਮੁੰਦਰ 'ਚ ਗੋਤੇ ਖਾ ਰਹੇ ਨੇ। ਸਿਮਰ ਸਿਮਰ ਗੁਣ ਬਹੁ ਪਛਤਾਏ ਲੋਚਨ ਅਸੂਨ ਕੇਰੇ। ਕਹਿੰਦੇ ਆਪਣੇ ਸਾਥੀਆਂ ਦੇ ਗੁਣਾਂ ਨੂੰ ਯਾਦ ਕਰ ਕਰਕੇ ਨਾ ਰੋਂਦੇ ਨੇ। ਭੀਮ ਚੰਦ ਤਾਂ ਪੱਗ ਸਿਰ ਤੋਂ ਲਾਹ ਕੇ ਜਾ ਕੇ ਮੰਜੇ 'ਤੇ ਡਿੱਗ ਪਿਆ, ਹਾਏ ਹੋਏ ਮਰ ਗਿਆ, ਹਾਏ ਹੋਏ ਮਰ ਗਿਆ ਕਰਦਾ, ਕਿਉਂਕਿ ਸੱਕਾ ਸਾਲਾ ਉਹਦਾ ਭਰਾਵਾਂ ਵਰਗਾ ਉਹਦਾ ਪਿਆਰ ਸੀ, ਉਹਦੇ ਨਾਲ ਸਾਰਾ ਕੰਮ ਉਹਦੇ ਤੋਂ ਲੈਂਦਾ ਸੀ, ਉਹਦੇ 'ਤੇ ਬੜਾ ਭਰੋਸਾ ਕਰਦਾ ਸੀ, ਅਤੇ ਸਾਰੇ ਪੁਆੜੇ ਦੀ ਜੜ੍ਹ ਵੀ ਕੇਸਰੀ ਚੰਦੀ ਸੀ। ਅੱਜ ਉਹਦੇ ਸਿੰਘ ਨੇ ਸਿਰ ਵੱਢ ਲਿਆਂਦਾ ਉਹਦਾ, ਭਾਈ ਉਹਦੇ ਸਿੰਘ ਜੀ ਕਿਵੇਂ ਮਹਾਰਾਜ ਦੇ ਚਰਨਾਂ 'ਚ ਉਹਦਾ ਸਿਰ ਰੱਖਣਗੇ ਅਤੇ ਕਿਵੇਂ ਸਤਿਗੁਰੂ ਜੀ ਤੋਂ ਬਖਸ਼ਿਸ਼ ਲੈਣਗੇ, ਉਹ ਕਥਾ ਅਗਲੇ ਪ੍ਰਕਰਨਾਂ 'ਚ ਆਵੇਗੀ। ਇੱਥੇ ਹੀ ਸਮਾਪਤੀ ਕਰੀਏ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋਪਾਲ।